ਸਿਮਰਨ ਕੌਰ ਆਸਟ੍ਰੇਲੀਆ ਦੀ ਯੰਗੈਸਟ ਸਿੱਖ ਫੀਮੇਲ ਅਫਸਰ ਨਾਲ ਅੱਜ ਗੱਲ ਕਰਾਂਗੇ। ਸਾਡੀ ਜਿਹੜੀ ਫੀਮੇਲ ਬੋਡੀ ਆ ਕਾਫੀ ਡਿਫਰੈਂਟ ਹੈ ਫਰਮ ਮੇਲ ਅਨੈਟਮੀ ਤੇ ਉਹਨੂੰ ਐਕਸੈਪਟ ਕਰਨਾ ਇਜ਼ ਦ ਬਿਗੇਸਟ ਥਿੰਗ। ਗੱਲ ਕਰਾਂਗੇ ਉਹਨਾਂ ਦੀ ਟ੍ਰੇਨਿੰਗ ਦੇ ਬਾਰੇ ਤੇ ਸਟਰਗਲ ਦੇ ਬਾਰੇ। ਐਂਡ ਆਈ ਥਿੰਕ ਇਟ ਵਾਸ 3:30 ਆਈ ਡੋਨਟ ਇਵਨ ਨੋ ਵਾਟ ਟਾਈਮ ਇਟ ਵਾਸ ਪਰ ਪੂਰਾ ਹਨੇਰਾ ਸੀਗਾ। ਸਵੇਰੇ 3:30 ਵਜੇ I wake up to the sound of dogs barking। ਤੇ ਨਾਲ ਦੀ ਨਾਲ ਗੱਲ ਕਰਾਂਗੇ ਅੱਜ ਦੇ ਸਭ ਤੋਂ ਕੰਟਰੋਵਰਸ਼ੀਅਲ ਟੌਪਿਕ ਬਾਰੇ, ਵੂਮਨ ਐਮਪਾਵਰਮੈਂਟ। ਬਹੁਤ ਸਾਰੀ ਫੀਮੇਲਸ ਇੱਦਾਂ ਦੀ ਵੀ ਹੈਗੀਆਂ ਨੇ ਦੈਟ ਡੋਂਟ ਹੈਵ ਦ ਪਾਵਰ ਟੂ ਡੂ ਇਟ। ਉਹ ਭਾਵੇਂ ਕਿਸੇ ਵੀ ਰੀਜ਼ਨ ਕਰਕੇ ਹੋ ਸਕਦਾ ਹੈ। ਮੇਬੀ ਦੇਵ ਗਰੋਨ ਅਪ ਇਨ ਅ ਵੇ ਕਿ ਉਹਨਾਂ ਨੂੰ ਲੱਗਦਾ ਕਿ ਦ ਲਾਈਫ ਦੈਟ ਦੇ ਲਿਵਿੰਗ ਇਜ਼ ਆਲ ਦੈਟ ਦੇ ਡਿਜ਼ਰਵ। ਤੇ ਵੂਮਨ ਐਮਪਾਵਰਮੈਂਟ ਨੂੰ ਕਿੱਦਾਂ ਗਲਤ ਤਰੀਕੇ ਨਾਲ ਯੂਜ਼ ਕੀਤਾ ਜਾਂਦਾ ਤੇ ਜਿਹੜੀਆਂ ਔਰਤਾਂ ਨੂੰ ਉਹ ਚੀਜ਼ ਦੀ ਲੋੜ ਆ, ਸਪੋਰਟ ਦੀ ਲੋੜ ਆ, ਉਹਨਾਂ ਤੱਕ ਪਹੁੰਚਦੀ ਹੀ ਨਹੀਂ। ਹੁਣ ਜਨਰੇਸ਼ਨ ਥੋੜੀ ਜਿਹੀ ਡਿਫਰੈਂਟ ਹੋ ਚੁੱਕੀ ਆ। ਆਈ ਥਿੰਕ ਪੇਰੈਂਟਸ ਨੀਡ ਟੂ ਬੀ ਮੋਰ ਸਪੋਰਟਿਵ ਆਫ ਐਨੀ ਕਰੀਅਰ। ਸੋ ਆਜੋ ਗੱਲ ਕਰੀਏ ਸਿਮਰਨ ਨਾਲ। ਸੋ ਸਿਮਰਨ, ਸਭ ਤੋਂ ਪਹਿਲਾਂ ਬਹੁਤ ਬਹੁਤ ਥੈਂਕ ਯੂ, ਤੁਸੀਂ ਪੋਡਕਾਸਟ 'ਚ ਆਏ ਹੋ, ਪੰਜਾਬੀ ਪੋਡਕਾਸਟ। ਆਪਾਂ ਸਿੱਧਾ ਪੋਡਕਾਸਟ ਇੱਥੋਂ ਸ਼ੁਰੂ ਕਰਦੇ ਹਾਂ ਕਿ ਆਸਟ੍ਰੇਲੀਅਨ ਡਿਫੈਂਸ ਫੋਰਸ ਨੂੰ ਹੀ ਕਿਉਂ ਚੂਜ਼ ਕੀਤਾ ਰਾਦਰ ਦੈਨ ਕੋਈ ਵੀ ਸਿਵਿਲੀਅਨ ਜੋਬ ਜਾਂ ਆਫਿਸ ਬੇਸਡ ਜੋਬ, ਕੋਈ ਵੀ ਡਿਫਰੈਂਟ ਜਾਂ ਬਿਜ਼ਨਸ ਕੁਛ ਵੀ ਕਰਨ ਨਾਲੋਂ ਵਾਈ ਡਿਡ ਯੂ ਚੂਜ਼ ਆਸਟ੍ਰੇਲੀਅਨ ਡਿਫੈਂਸ ਫੋਰਸ? ਪੰਜਾਬੀ 'ਚ ਜਵਾਬ ਦੇਣਾ ਪਹਿਲਾਂ ਜਿੱਦਾਂ ਇਹ ਵਾਰਨਿੰਗ ਦੀ ਲੋੜ ਸੀਗੀ ਮੈਨੂੰ। The reason why I chose to be in the defense force Punjabi was because ਬਹੁਤ ਛੋਟੀ ਉਮਰ ਤੋਂ ਮੈਨੂੰ ਪਤਾ ਸੀਗਾ ਕਿ I wanted to do something different, ਕੁਝ ਅਲੱਗ ਕਰਨਾ ਚਾਹੁੰਦੀ ਸੀਗੀ, ਪਰ something that sets me up for life। ਡਿਫੈਂਸ ਫੋਰਸ ਇੱਦਾਂ ਦੀ ਜਗ੍ਹਾ ਸੀ ਮੇਰੇ ਵਾਸਤੇ ਜਿੱਥੇ ਮੈਨੂੰ ਛੋਟੀ ਉਮਰ 'ਚ ਹੀ ਡਿਸਿਪਲਿਨ, ਪੰਚੁਐਲਿਟੀ, ਲੀਡਰਸ਼ਿਪ, ਇਹ ਸਾਰਾ ਕੁਝ ਸਿਖਾਇਆ ਜਾਣਾ ਸੀਗਾ, ਜੋ ਕਿ ਮੈਨੂੰ ਲੱਗਦਾ ਇੱਕ ਬਹੁਤ ਅਸੈਂਸ਼ੀਅਲ ਸਕਿੱਲਸ ਨੇ ਆਪਣੀ ਪੂਰੀ ਲਾਈਫ ਵਾਸਤੇ। ਸਹੀ ਗੱਲ। ਤੇ ਉਹਦੇ ਕਰਕੇ ਫਿਰ ਮੈਂ ਚੂਜ਼ ਕੀਤਾ ਆਈ ਵਾਂਟਡ ਟੂ ਗੋ ਇਨਟੂ ਦ ਡਿਫੈਂਸ। ਮੈਂ ਕਿ ਵੀ ਮਿਥ ਸੁਣੀਆਂ, ਸੌਰੀ ਇਹ ਸਾਡਾ ਪਾਰਟ ਨਹੀਂ ਸੀ, ਪਰ ਕਿ ਡਿਫੈਂਸ ਫੋਰਸ ਦੇ ਵਿੱਚ ਜਾਂ ਕਿਸੇ ਵੀ ਆਰਮੀ ਦੇ ਵਿੱਚ, ਮੇਬੀ ਸ਼ਾਇਦ ਕਿਸੇ ਹੋਰ ਕੰਟਰੀ ਦੀ ਗੱਲ ਕਰ ਰਿਹਾ ਹਾਂ, ਕਿ ਉੱਥੇ ਬਰੱਸ਼ ਕਰਨਾ ਵੀ ਤੁਹਾਨੂੰ ਸਿਖਾਉਂਦੇ ਆ ਕਿ ਬਰੱਸ਼ ਵੀ ਇੱਦਾਂ ਕਰੀਦਾ, ਲਾਈਕ ਸ਼ੁਰੂ ਤੋਂ ਬੇਸਿਕ ਐਕਟੀਵਿਟੀਜ਼ ਤੋਂ। ਕਿ ਕਿਉਂਕਿ ਅਸੀਂ ਕਹਿੰਦੇ ਕਿ ਅਸੀਂ ਬਰੱਸ਼ ਵੀ ਨਹੀਂ ਸਹੀ ਤਰੀਕੇ ਨਾਲ ਕਰਦੇ ਨੋਰਮਲ ਲਾਈਫ 'ਚ। ਥੋੜਾ ਜਿਹੜਾ ਸੋਰਸ ਆ ਵੈਲਿਡ ਆ, ਪਤਾ ਨਹੀਂ ਮੈਨੂੰ ਲੱਗ ਨਹੀਂ ਰਿਹਾ ਜਿਹੜੇ ਹਿਸਾਬ ਨਾਲ ਅੱਗੋਂ ਰਿਐਕਸ਼ਨ ਆਇਆ ਵਾ। ਸੋ ਦੈਟਸ ਮੈਨੂੰ ਮਿਥ ਨੂੰ ਬਸ ਕਰਨਾ ਪੈਣਾ। ਬਾਕੀ ਮੈਨੂੰ ਦੇਖੋ ਇਹ ਲੱਗਦਾ ਕਿ I personally think ਜੇ if I had to go back and change anything about my schooling, ਸਹੀ ਗੱਲ ਆ ਰਿਹਾ ਸੀ ਮੈਂ ਪੰਜਾਬੀ ਤੇ ਉਹਦੇ ਵਿੱਚ ਮੈਨੂੰ ਇਹ ਲੱਗਦਾ ਕਿ I think ਆਰਮੀ ਦੇ ਵਿੱਚ ਮੇਬੀ 1 year ਜਾਂ 2 ਸਾਲ ਲਾਉਣੇ ਕੰਪਲਸਰੀ ਹੋਣਾ ਚਾਹੀਦਾ ਹਰ ਇੱਕ ਲਈ, ਹਰ ਇੱਕ ਇਨਸਾਨ ਲਈ, ਹਰ ਇੱਕ ਕੰਟਰੀ ਦੇ ਵਿੱਚ ਹੋਵੇ। I think ਸਿੰਗਾਪੁਰ ਦੇ ਵਿੱਚ ਸਿੰਗਾਪੁਰ 'ਚ ਤੇ I think ਸੀਰੀਅਸਲੀ ਜਿਵੇਂ ਤੁਸੀਂ ਕਿਹਾ ਡਿਸਿਪਲਿਨ ਉਹਦੇ ਨਾਲ ਜਿਹੜਾ ਤੁਸੀਂ ਸਿੱਖਣ ਨੂੰ ਮਿਲਦਾ ਉਹ ਸਦਾ ਤੁਹਾਨੂੰ ਲਾਈਫ 'ਚ ਕੰਮ ਆਉਣਾ। ਅਤੇ ਪਲੱਸ ਤੁਸੀਂ ਕੈਰੈਕਟਰ ਬਿਲਡ ਕਰਦੇ ਹੋ ਆਪਦਾ, ਅਤੇ ਤੁਸੀਂ ਮੈਂਟਲੀ ਹੋਰ ਸਟਰੋਂਗ ਹੁੰਦੇ। ਮਤਲਬ ਜਿਹੜੇ ਅੱਜ ਕੱਲ੍ਹ ਆਪਾਂ ਜ਼ਿਆਦਾ ਮੈਂਟਲ ਹੈਲਥ ਇਸ਼ੂ ਸੁਣਦੇ ਹਾਂ, ਓਬਵੀਅਸਲੀ ਇਨਕਰੀਜ਼ ਹੋ ਚੁੱਕੀ ਆ ਉਹ ਚੀਜ਼, ਇਹ ਬਹੁਤ ਘੱਟ ਆਉਣਗੇ ਇਸ਼ੂਜ਼ ਜੇ ਆਪਾਂ ਇਹ ਚੀਜ਼ ਕੰਪਲਸਰੀ ਕਰ ਸਕਦੇ ਹਾਂ। ਦੈਟਸ ਟਰੂ। ਰੈਜ਼ੀਲੀਅੰਸ ਬਹੁਤ ਜ਼ਿਆਦਾ ਬਿਲਡ ਕਰ ਦਿੰਦਾ ਵੈਨ ਯੂ ਗੋ ਇਨਟੂ ਅ ਟ੍ਰੇਨਿੰਗ ਲਾਈਕ ਦਿਸ, ਅਤੇ ਉਹ ਰੈਜ਼ੀਲੀਅੰਸ ਨੂੰ ਬਹੁਤ ਜ਼ਿਆਦਾ ਬਿਲਡ ਕਰਦੇ ਨੇ। ਅਤੇ ਮੈਨੂੰ ਇੱਦਾਂ ਲੱਗਦਾ ਕਿ ਨੋਰਮਲ ਜੋਬਸ ਬਹੁਤ ਸੁਣਨ ਨੂੰ ਮਿਲਦੀਆਂ ਸੀ, ਹਰ ਇੱਕ ਜਾਣਾ ਡਾਕਟਰ, ਲਾਇਰ, ਇੰਜੀਨੀਅਰ। ਸੋ ਵੈਨ ਆਈ ਚੋਜ਼ ਟੂ ਬੀ ਐਨ ਆਫਿਸਰ that was something that I was going to push myself on। ਅਤੇ ਮੈਂ ਉਸ ਚੀਜ਼ ਦੀ ਮੈਨੂੰ ਲੱਗਦਾ ਕਿ ਅੱਜ ਕੱਲ੍ਹ ਦੇ ਜ਼ਮਾਨੇ ਦੇ ਅੰਦਰ, ਅੱਜ ਕੱਲ੍ਹ ਦੀ ਜਨਰੇਸ਼ਨ ਦੇ ਅੰਦਰ ਜੋ ਕਿ a bit more sensitive than we used to be, I think it should be essential। ਥੋੜਾ ਆਊਟ ਆਫ ਬਾਕਸ ਜਾਣਾ ਪੈਂਦਾ। ਆਊਟ ਆਫ ਬਾਕਸ ਜਾਣਾ। ਇਟਸ ਆਲਸੋ ਲਾਈਕ I think ਸੈਂਸਿਟਿਵਿਟੀ ਤਾਂ ਵਧੀਆ ਮੈਨੂੰ ਲੱਗਦਾ, ਥੋੜ੍ਹਾ ਪੇਰੈਂਟਿੰਗ ਦਾ ਵੀ ਬਹੁਤ ਫਰਕ ਪੈਂਦਾ। ਜਿਵੇਂ ਆਪਾਂ ਪਿੰਡਾਂ ਦੇ ਵਿੱਚ ਪਲੇ ਬੜੇ ਹਾਂ ਤਾਂ ਉੱਥੇ ਤੁਹਾਨੂੰ ਪਤਾ ਕੋਈ ਬੰਦਾ ਜਵਾਕ ਰੂੜੀਆਂ 'ਤੇ ਫਿਰਦਾ, ਕਦੇ ਕੁਛ ਹੈ ਨਾ, ਪੁੱਠੇ ਸਿੱਧੇ ਹੀ ਕੰਮ ਕਰ ਰਹੇ ਹੁੰਦੇ ਆ। ਉਰੇ ਬੰਦਾ ਬੱਚਿਆਂ ਨੂੰ ਮਿੱਟੀ ਤੋਂ ਦੂਰ ਰੱਖਦੇ ਹਾਂ ਆਪਾਂ, ਇਹ ਚੀਜ਼ਾਂ ਮੈਨੂੰ ਲੱਗਦਾ ਉਹਦੇ ਨਾਲ ਐਲਰਜੀ ਵੱਧ ਜਾਂਦੀਆਂ ਨੇ। ਛੋਟੀ ਛੋਟੀ ਚੀਜ਼ ਤੋਂ ਬਚਾ ਕੇ ਰੱਖਦੇ ਹਾਂ, ਮਾੜਾ ਜਿਹਾ ਗਿਰ ਜਾਵੇ ਜਦੀ ਆਪਾਂ ਉਹਨੂੰ ਰੋਣ ਵੀ ਨਹੀਂ ਦਿੰਦੇ। ਇਹ ਤਾਂ ਹੈ। ਸੋ ਇਹ ਚੀਜ਼ਾਂ ਨਾਲ ਮੈਨੂੰ ਲੱਗਦਾ ਸੈਂਸਿਟਿਵਿਟੀ ਵੱਧ ਜਾਂਦੀ ਹੈ। ਅਤੇ ਬਾਕੀ ਦੇਖੋ ਐਜ਼ ਏ ਆਈ ਥਿੰਕ ਮੈਂ ਜੋ ਰਿਸਰਚ ਕਰੀ ਆਸਟ੍ਰੇਲੀਅਨ ਵੈਬਸਾਈਟ ਤੋਂ, ਅਤੇ ਵੂਮੈਨ 20% ਰੀਪ੍ਰਜੈਂਟ ਕਰਦੀਆਂ ਨੇ ਆਸਟ੍ਰੇਲੀਅਨ ਡਿਫੈਂਸ ਫੋਰਸ ਨੂੰ। ਸੋ ਓਬਵੀਅਸਲੀ ਕਾਫੀ ਘੱਟ ਨੰਬਰ ਐਜ਼ ਕੰਪੇਅਰਡ ਟੂ ਮੇਲਸ। ਚੈੱਕ ਕਰਾਂ ਅਤੇ ਤੁਸੀਂ ਚੈੱਕ ਨਾ ਰਹਿਣ ਦਿਓ, ਯਕੀਨ ਰੱਖੋ ਯਾਰ ਮੇਰੇ 'ਤੇ। ਦੇਖੋ ਉਹਦੇ ਵਿੱਚ ਡੈਫੀਨੇਟਲੀ ਆਈ ਥਿੰਕ ਫੀਮੇਲਸ ਨੂੰ ਕਿੱਦਾਂ ਦੇ ਚੈਲੰਜਿਸ ਆਉਂਦੇ ਨੇ ਐਜ਼ ਕੰਪੇਅਰਡ ਟੂ ਜਿਹੜੇ ਮੇਲ ਆਸਟ੍ਰੇਲੀਅਨ ਡਿਫੈਂਸ ਫੋਰਸ ਆਫਿਸਰ ਨੇ, ਉਹ ਤੁਸੀਂ ਪਲੀਜ਼ ਸ਼ੇਅਰ ਕਰ ਸਕਦੇ ਹੋ? ਸ਼ੋਰ। ਆਈ ਥਿੰਕ ਫਿਟਨੈਸ ਇਜ਼ ਦ ਫਰਸਟ ਵਨ। ਸਾਡੀ ਜਿਹੜੀ ਫੀਮੇਲ ਬੋਡੀ ਆ ਕਾਫੀ ਡਿਫਰੈਂਟ ਹੈ ਫਰਮ ਮੇਲ ਅਨੈਟਮੀ, ਅਤੇ ਉਹਨੂੰ accept karna is the biggest thing। We are different physically
ਐਂਡ ਉਹਨੂੰ ਉੱਦਾਂ ਟ੍ਰੇਨ ਕਰਨ ਦੀ ਲੋੜ ਹੁੰਦੀ ਹੈ। ਸੋ ਸਭ ਤੋਂ ਜ਼ਿਆਦਾ ਵੱਡਾ ਚੈਲੰਜ ਜੋ ਪਰਸਨਲੀ ਮੈਨੂੰ ਆਇਆ, ਆਈ ਕਾਂਟ ਸਪੀਕ ਔਨ ਬਿਹਾਫ ਆਫ ਐਵਰੀਵਨ ਐਲਸ, ਵਾਜ਼ ਦੈਟ। ਉਸ ਤੋਂ ਇਲਾਵਾ ਮੈਨੂੰ ਨਹੀਂ ਲੱਗਦਾ ਕੋਈ ਚੈਲੰਜ ਆਉਂਦੀ ਹੈ। The group of females that we have there, we bond together really well. ਸਾਡਾ ਕਨੈਕਸ਼ਨ ਬਹੁਤ ਵਧੀਆ ਹੁੰਦਾ। ਅਸੀਂ ਇੱਕ ਦੂਜੇ ਨੂੰ ਸਟਰੈਂਥ ਦਿੰਦੇ ਹਾਂ rather than dragging each other down. So that's the only challenge that I can ਤੁਹਾਨੂੰ think ਲੱਗਦਾ of. ਕਿ ਮੇਲਸ 'ਚ ਜ਼ਿਆਦਾ ਹੁੰਦਾ dragging each other down? Not just in the defense force, I think it happens everywhere. ਕਿਸੇ ਵੀ environment ਦੇ ਅੰਦਰ, I think when you have people that are competing with each other in some sense, ਤਾਂ they try to drag each other down. ਹੁੰਦਾ ਤਾਂ ਹੈਗਾ, ਉਹ ਹਰ ਇੱਕ ਜਗ੍ਹਾ ਹੀ ਹੁੰਦਾ, ਹਰ ਇੱਕ workplace। ਮੈਨੂੰ ਵੀ ਭਾਜੀ ਕਈ ਕੁਐਸਚਨ ਕਹਿੰਦੇ ਕਿ ਨਹੀਂ ਮੈਂ ਪੁੱਛੂੰਗਾ ਤੁਸੀਂ ਨਹੀਂ ਪੁੱਛੋਗੇ। ਮੰਨਦੇ ਘੱਟ ਨੇ ਵੈਸੇ। I can see that. ਜੇ ਚਲੋ ਟ੍ਰੇਨਿੰਗ ਦੀ ਜਿਸ ਤਰ੍ਹਾਂ ਗੱਲ ਕੀਤੀ ਕਿ ਓਬਵੀਅਸਲੀ ਵੂਮਨ ਬੋਡੀ ਡਿਫਰੈਂਟਲੀ ਬਿਲਡ ਹੋਈ ਹੈ ਹੈ ਨਾ, ਅਤੇ ਉਹਦੀ ਕੈਪੇਬਿਲਿਟੀਜ਼ ਡਿਫਰੈਂਟ ਹੋਣਗੀਆਂ ਜਾਂ ਉਹਨੂੰ ਟ੍ਰੇਨਿੰਗ ਨੂੰ ਡਿਫਰੈਂਟ ਤਰੀਕੇ ਨਾਲ ਅਚੀਵ ਕਰਨਾ। ਤੁਹਾਡੀ ਟ੍ਰੇਨਿੰਗ ਡਿਫਰੈਂਟ ਸੀ ਜੇ ਤੁਸੀਂ ਇਹ ਕਰ ਰਹੇ ਹੋ ਆਸਟ੍ਰੇਲੀਅਨ ਡਿਫੈਂਸ ਫੋਰਸ ਦੇ ਵਿੱਚ? ਜੇ ਨਹੀਂ ਸੀ ਜਾਂ ਸੀਗੀ, ਕਿਸ ਤਰ੍ਹਾਂ ਦੀ ਸੀਗੀ ਟ੍ਰੇਨਿੰਗ ਉੱਥੇ? ਸਾਰਿਆਂ ਨੂੰ ਇਕੱਠੇ ਕੀਤਾ ਜਾਂਦਾ ਹੈ, ਨੋ ਵਨਸ ਡਿਫਰੈਂਟ। ਉਹ ਮੈਨ ਐਂਡ ਫੀਮੇਲ ਤੇ ਉਹ ਟ੍ਰੇਨ ਟੁਗੇਦਰ, ਸਾਰੇ ਇਕੱਠੇ ਟ੍ਰੇਨ ਕਰਦੇ ਨੇ। ਅਤੇ ਪਰ ਉੱਥੇ ਤੁਹਾਨੂੰ ਆਪਣੇ ਆਪ ਨੂੰ ਆਈ ਥਿੰਕ ਜਿਹੜਾ ਕੰਮ ਬੈਕ ਐਂਡ 'ਤੇ ਕਰਨਾ ਪੈਂਦਾ, ਦੈਟਸ ਅ ਬਿਟ ਮੋਰ। So for me to be able to do 10 push-ups, it takes more strength. It takes more training in the room. I think push-ups were the thing that I struggled with the most. Sit-ups, I think boys struggle with that a bit more. Core strength ज़्यादा लोड पैंदी है, ते push-ups वास्ते सानू triceps ते chest ज़्यादा use करने पैंदे। जो I feel like female body, it takes more for us to train that. It doesn't mean we can't do it. I have friends in the army that can do more push-ups than the men counterpart. Just means we need to train ourselves a little bit. So homework ज़्यादा करना पैंदा। Homework ज़्यादा करना। So पर criteria ਤਾਂ I think obviously ਥੋੜਾ easy ਹੋਊਗਾ as compared to male ਜਾਂ ਨਹੀਂ? Same ਹੀ ਹੈ? Yeah, it is a bit different. It's a bit different. It is. Like beep test ਵਗੈਰਾ ਥੋੜਾ ਹਾਂਜੀ, there is a bit of difference. So ਪਹਿਲਾ ਦਿਨ ਕਿੱਦਾਂ ਦਾ ਹੁੰਦਾ? ਪਹਿਲੇ ਦਿਨ ਦੀ ਸਾਡੀ ਗੱਲ ਹੋਈ, ਚਲੋ ਤੁਸੀਂ ਦੱਸੋ ਤਾਂ ਕਿ ਲੋਕਾਂ ਤੁਹਾਡੇ ਤੋਂ ਸੁਣਨ ਪਹਿਲਾ ਦਿਨ ਕਿੱਦਾਂ ਦਾ ਹੁੰਦਾ। ਪਹਿਲਾ ਦਿਨ ਕਿੰਨਾ ਵਧੀਆ ਹੁੰਦਾ? ਬਹੁਤ ਵਧੀਆ ਹੁੰਦਾ। ਸੋ ਆਈ ਐਕਸਪੈਕਟ ਉੱਥੇ 버ਗਰ ਦਿੰਦੇ ਨੇ ਖਾਣ ਨੂੰ, ਨਜ਼ਾਰੇ ਬਹੁਤ ਕੁਝ ਹੁੰਦਾ ਖਾਣ ਨੂੰ, ਬਹੁਤ ਕੁਝ ਹੁੰਦਾ, ਇੰਨਾ ਕੁਝ ਹੁੰਦਾ ਖਾਣ ਨੂੰ ਕਿ ਰਾਤੀ ਤੁਸੀਂ ਬਸ ਸੋਚਦੇ ਹੀ ਰਹਿੰਦੇ ਹੋ। ਓਕੇ, ਆਈ ਗੈਸ ਪਹਿਲਾ ਦਿਨ ਜੋ ਮੈਂ ਸੋਚ ਕੇ ਗਈ ਸੀਗੀ ਵਾਜ਼ ਕਿ ਸਵੇਰੇ 6 ਵਜੇ ਉਠਾਇਆ ਜਾਊਗਾ, ਜਸਟ ਦ ਯੂਜੂਅਲ ਅਰਲੀ ਮਾਰਨਿੰਗ। ਤੁਹਾਨੂੰ ਦੱਸਿਆ ਜਾਊਗਾ ਕਿ ਅੱਜ ਤੁਹਾਡੇ ਨਾਲ ਕੀ ਹੋਣਾ। ਅਤੇ ਸਾਡੀ ਫਲਾਈਟ ਸੀਗੀ ਲੇਟ। ਅਸੀਂ ਰਾਤੀ ਜਿਹੜੇ ਪਰਥ ਵਾਲੇ ਸੀ ਉਹ ਰਾਤੀ 11:30 ਵਜੇ ਪਹੁੰਚੇ, ਕਿਉਂਕਿ ਉਹਨਾਂ ਦੀ ਇੱਕੋ ਫਲਾਈਟ ਸੀਗੀ ਕੈਨਬਰਾ ਨੂੰ। ਅਸੀਂ ਪਹੁੰਚੇ ਐਂਡ ਇਟ ਵਾਜ਼ ਰੇਨਿੰਗ, ਸੋ ਵੀ ਹੈਡ ਟੂ ਡਰੈਗ ਆਰ ਲਗੇਜ। ਸਭ ਤੋਂ ਪਹਿਲਾ ਚੈਲੰਜ ਤਾਂ ਮੈਨੂੰ ਲੱਗਦਾ ਉਹ ਲਗੇਜ ਡਰੈਗ ਕਰਨਾ ਸੀਗਾ, ਬਿਕਾਜ਼ ਦੇਰ ਵਾਜ਼ ਸੋ ਮਚ ਆਈ ਹੈਡ ਪੈਕਡ ਵਿਦ ਮੀ। ਅਤੇ ਜਦੋਂ ਉੱਥੇ ਪਹੁੰਚੇ, ਯੂ ਹੈਡ ਟੂ stencil your t-shirts that you were going to wear. Koi instructions nahi dittiyan gaya. You picked up your uniform and I was so tired that I just went inside my room and I just slept. Naal di naal main lagya svere 6 baje uthange, I put my phones on the side and I'm sleeping peacefully 555 da alarm laga ke ki svere 6 ਵਜੇ ਉੱਠਾਂਗੇ ਆਰਾਮ ਨਾਲ। ਕੋਈ ਇੰਸਟਰਕਸ਼ਨਸ ਨਹੀਂ ਦਿੱਤੀਆਂ। ਐਂਡ ਆਈ ਥਿੰਕ ਇਟ ਵਾਜ਼ 3:30 ਆਈ ਡੋਂਟ ਇਵਨ ਨੋ ਵਟ ਟਾਈਮ ਇਟ ਵਾਜ਼, ਪਰ ਪੂਰਾ ਹਨੇਰਾ ਸੀਗਾ। ਅਤੇ ਸਵੇਰੇ 3:30-4 ਵਜੇ I wake up to the sound of dogs barking. Seriously? And people just smashing the door and gaalan sundiyan paiyan sigiyan, and there was too much sound stimulus, ਬਹੁਤ ਜ਼ਿਆਦਾ sound stimulus ਸੀਗਾ। ਅਤੇ ਇੱਕਦਮ ਤਾਂ ਮੈਨੂੰ ਲੱਗਦਾ ਪੰਜਾਬੀ ਘਰ 'ਚ ਵੀ ਤੁਸੀਂ ਇੱਦਾਂ ਨਹੀਂ ਉੱਠਦੇ ਜਿੱਦਾਂ ਉੱਥੇ ਉੱਠਿਆ, ਜਿੱਦਾਂ ਤੁਸੀਂ ਡਿਸਕ੍ਰਾਈਬ ਕਰ ਰਹੇ ਤਾਂ ਬਹੁਤ ਜ਼ਿਆਦਾ ਲੱਗ ਰਿਹਾ। It was crazy and then they wanted us to pull our bed sheets ਤੇ ਫਟਾਫਟ ਨੀਚੇ ਜਾਣਾ ਸੀਗਾ। ਅਤੇ ਸਭ ਤੋਂ ਪਹਿਲੀ ਵਾਰ ਅਸੀਂ 46 people in one building, they expected us to be there in less than a minute. ਅਤੇ ਅਸੀਂ ਪਹਿਲੀ ਵਾਰ 'ਚ 6 ਮਿੰਟ ਲੱਗੇ ਸੀ ਉਹਨੂੰ ਸਾਨੂੰ ਸਾਰਿਆਂ ਨੂੰ ਉਠਾ ਕੇ ਥੱਲੇ ਲੈ ਕੇ ਆਉਣ ਵਾਸਤੇ। 1 ਮਿੰਟ 'ਚ ਪਹੁੰਚਣਾ। ਐਂਡ ਦੈਨ ਵੀ ਟ੍ਰੇਨ। ਸੌਰੀ, ਤੁਹਾਨੂੰ ਇਹ ਤਾਂ ਨਹੀਂ ਲੱਗਾ ਕਿ ਸੁਪਨਾ ਆਉਂਦਾ ਮੈਂ ਜੇਲ੍ਹ 'ਚ? ਨਹੀਂ, ਮੈਨੂੰ ਲੱਗਿਆ ਸੀਗਾ ਡਿਫੈਂਸ ਫੋਰਸ ਤੋਂ ਨਹੀਂ ਆ ਗਈ। ਆਈ ਵਾਜ਼ ਸੋ ਸਕੇਅਰਡ ਕਿਉਂਕਿ ਮੈਂ ਕਦੇ ਕਿਸੇ ਨੂੰ ਦੇਖਿਆ ਨਹੀਂ ਸੀਗਾ। ਮੇਰੇ ਫੈਮਿਲੀ 'ਚ ਕੋਈ ਵੀ ਮਿਲਟਰੀ 'ਚ ਨਹੀਂ ਸੀਗਾ, ਮੈਂ ਕਦੇ ਕਿਸੇ ਪਰਸਨ ਨੂੰ ਵੀ ਨਹੀਂ ਮਿਲੀ ਹੋਈ। ਸੋ when I saw them, they were big, they were scary, they were angry and they were swearing at me. So ਉਹ ਮੇਰੇ ਵਾਸਤੇ too much ਸੀਗਾ at that. I think ਉਹ ਮੇਰੀ ਸਭ ਤੋਂ ਜ਼ਿਆਦਾ mentally ਬਹੁਤ challenging ਹੁੰਦਾ। It was very challenging, but ਉਹਨਾਂ ਨੇ ਫਿਰ ਸਾਨੂੰ ਬਾਅਦ 'ਚ ਫਿਰ ਤੋਂ ਕਿਹਾ ਕਿ ਜਾਓ ਬੈੱਡ 'ਤੇ ਪਵੋ, ਬੈੱਡ ਬਣਾਓ। ਅਤੇ ਬੈੱਡ ਬਣਾਉਣ ਦਾ ਤਰੀਕਾ ਸੀਗਾ, we had to measure with a ruler exactly 20 centimeters, then 22 centimeters. And they will come and check with the ruler. ਜੇ 22.1 ਸੀਗਾ, you will make it again and they will tip it.
ਦੁਬਾਰਾ ਬਣਾਓ। ਅਸੀਂ ਵੀ ਕੰਸਟਰਕਸ਼ਨ ਕੰਮ ਕਰਦੇ ਹਾਂ, ਮੈਂ ਇੰਨੇ ਵੀ ਡਿਟੇਲ 'ਚ ਨਹੀਂ ਜਾਂਦੇ। ਅਸੀਂ ਬਹੁਤ ਡਿਟੇਲ 'ਚ ਜਾਂਦੇ ਸੀਗੇ। ਸਹੀ ਗੱਲ ਆ। ਸੋ ਇਟ ਵਾਜ਼ ਆਈ ਥਿੰਕ ਦੈਟ ਵਾਜ਼ ਫਿਰ ਉਹਨਾਂ ਨੇ ਸਾਨੂੰ ਬਾਰ-ਬਾਰ ਜਦ ਤੱਕ ਅਸੀਂ 1 ਮਿੰਟ ਤੋਂ ਥੱਲੇ ਨਹੀਂ ਆ ਗਏ ਸਾਰੇ ਜਾਣੇ, ਐਂਡ ਦੇ ਵੁੱਡ ਕਮ ਐਂਡ ਚੈੱਕ ਕਿ ਤੁਸੀਂ ਇੱਦਾਂ ਨਹੀਂ ਕਿ ਤੁਸੀਂ ਜਾ ਕੇ ਸੋਚੋ ਕਿ ਹਾਂ ਅਸੀਂ ਬੈੱਡ ਤੋਂ ਸ਼ੀਟਸ ਨਹੀਂ ਕੱਢਾਂਗੇ ਤਾਂ ਅਸੀਂ ਥੱਲੇ ਆ ਜਾਵਾਂਗੇ, ਨਾ ਦੇ ਵੁੱਡ ਚੈੱਕ ਔਨ। ਮੈਨੂੰ ਲੱਗਦਾ ਇੱਕ ਇਹ ਲੱਗਦਾ ਕਿ ਉਹ ਇਹ ਨਹੀਂ ਚੈੱਕ ਕਰ ਰਹੇ ਹੁੰਦੇ ਕਿ ਪੂਰਾ ਪਰਫੈਕਟ ਬਣਾਉਣ, ਕਿਉਂਕਿ ਉਹਨਾਂ ਨੂੰ ਕੀ ਮੈਟਰ ਕਰਦਾ ਕਿ ਉਹ ਪਰਫੈਕਟ ਬਣਾਉਣ। ਮੈਨੂੰ ਲੱਗਦਾ ਇਹ ਚੈੱਕ ਕਰਦੇ ਕਿ ਅਸੀਂ ਜਿੰਨੀ ਵਾਰੀ ਇਹਨੂੰ ਖਰਾਬ ਕਰਾਂਗੇ ਇਹਨਾਂ ਨੂੰ ਇੰਨੀ ਵਾਰੀ ਬਣਾਉਣਾ ਪੈਣਾ ਤਾਂ ਕਿ ਅੱਗੋਂ ਆਰਗੂਮੈਂਟ ਤਾਂ ਨਹੀਂ ਕਰਨਗੇ, ਅੱਗੋਂ ਕੁਛ ਲਾਈਕ ਮਤਲਬ ਉਹੀ ਰੈਜ਼ੀਲੀਅੰਸ ਦੀ ਗੱਲ ਆ ਗਈ ਫਿਰ ਉਹੀ ਵਾਪਸ ਕਿ ਦੇ ਸ਼ੁੱਡ ਆਲਵੇਜ਼ ਬੀ ਪੁਟਿੰਗ ਐਫਰਟ, ਮਤਲਬ ਕੁਐਸਚਨ ਨਾ ਕਰਨ ਸਾਨੂੰ ਹਮੇਸ਼ਾ, ਲਾਈਕ ਉਹਨੂੰ ਪਹਿਲੇ ਦਿਨ ਤੋਂ ਟ੍ਰੇਨ ਕਰ ਦਿੰਦੇ ਕਿ ਤੁਸੀਂ ਸਾਡੀ ਗੱਲ ਮੰਨਣੀ ਆ, ਭਾਵੇਂ ਅਸੀਂ ਸਹੀ ਆ ਭਾਵੇਂ ਅਸੀਂ ਗਲਤ ਆ, ਪਰ ਤੁਸੀਂ ਦੁਬਾਰਾ ਗੱਲ ਡਸਨਟ ਮੈਟਰ। ਸੋ ਸਾਡੇ ਉੱਤੇ ਅਗਰ ਕਿਸੇ ਦਾ ਬਰਥਡੇ ਆਉਂਦਾ ਸੀਗਾ ਅਸੀਂ ਗਾ ਕੇ ਨਹੀਂ ਸੈਲੀਬ੍ਰੇਟ ਕਰਦੇ ਸੀਗੇ, ਅਸੀਂ ਉਨੀ ਸੈਟਸ ਆਫ ਉਨੇ ਪੁਸ਼ ਅਪਸ। ਅਗਰ ਕੋਈ 25 years old ਹੋ ਰਿਹਾ, we would do 25 sets of 25 reps of push-ups. And I think ਮੇਰਾ birthday ਆਣਾ ਸੀ last day ਤੇ, and I was turning 18 at that time, and I was just dreading it. I was like ਨਹੀਂ ਮੈਂ 18 set 18 push-up ਨਹੀਂ ਕਰਨੇ। ਮੈਂ ਆਪਣੀ ਟ੍ਰੇਨਿੰਗ ਦੀ ਗੱਲ ਨਹੀਂ ਕਰਦਾ ਹੁੰਦਾ, ਪਰ ਅੱਜ ਮੈਂ ਕਰ ਰਿਹਾ ਬਰਥਡੇ ਵਾਲੀ ਗੱਲ ਸ਼ੇਅਰ ਕੀਤੀ ਤੁਸੀਂ। ਸਾਡਾ ਸਕੁਆਡ ਜਿਹੜਾ ਸੀ ਮੋਸਟ, ਸਾਡੇ ਸਕੁਆਡ ਦਾ ਨਾਮ ਸੀ ਜ਼ਿਮਰ ਫਰੇਮ ਸਕੁਆਡ, ਕਿਉਂਕਿ ਕਾਫੀ ਜ਼ਿਆਦਾ ਏਜਡ ਲੋਕੀ ਸੀਗਾ ਉਹਦੇ 'ਚ, ਅਤੇ ਮੈਂ ਉਹ ਜੋ 25 ਸੀਗਾ, ਅਤੇ ਜਿਹੜਾ ਸਭ ਤੋਂ ਜ਼ਿਆਦਾ ਓਲਡ ਸੀਗਾ ਉਹ ਸੀਗਾ 49 ਦਾ, ਅਤੇ ਜਿਹੜਾ ਉਸ ਤੋਂ ਘੱਟ ਸੀ 48 ਦਾ, ਅਤੇ ਜਿਹੜੀ ਉਸ ਤੋਂ ਘੱਟ ਕੁੜੀ ਸੀ 46 ਦੀ, ਕਿਉਂਕਿ ਕੋਈ ਏਜ ਲਿਮਿਟ ਨਹੀਂ ਹੁੰਦੀ। ਅਤੇ ਉਹਨਾਂ ਦਾ ਸਾਰਿਆਂ ਦਾ ਬਰਥਡੇ ਟ੍ਰੇਨਿੰਗ 'ਚ ਆ, ਅਤੇ ਸਾਰਿਆਂ ਦੀਆਂ ਜਿਹੜੀਆਂ ਬਰਪੀਸ ਲਾਈਆਂ ਨਾ 46 45, ਮੈਂ ਕਿਹਾ ਤੁਹਾਡਾ ਬਰਥਡੇ ਬਾਅਦ 'ਚ ਵੀ ਆ ਸਕਦਾ ਸੀ ਭਰਾਵਾ, ਤੁਸੀਂ ਪਹਿਲਾਂ ਕਾਹਤੋਂ। ਜਿਨ੍ਹਾਂ ਦੀ ਘੱਟ ਏਜ ਉਹਨਾਂ ਦਾ ਕੋਈ ਬਰਥਡੇ ਨਹੀਂ ਹੈਗਾ, ਜਿਨ੍ਹਾਂ ਦੀ ਜ਼ਿਆਦਾ ਸੀ ਉਹਨਾਂ ਦੀ ਹਮੇਸ਼ਾ ਇੱਦਾਂ ਹੀ ਹੁੰਦਾ ਨਾ, ਉਹਨਾਂ ਨੂੰ ਪਤਾ ਹੁੰਦਾ ਕਿ ਟ੍ਰੇਨਿੰਗ ਆਉਣ ਵਾਲੀ ਹੈ। ਸਹੀ ਗੱਲ ਆ। ਬਾਕੀ ਦੇਖੋ ਮੈਨੂੰ 2023 ਦੇ ਵਿੱਚ ਨਾ ਜੇ ਮੈਂ ਇੱਕ ਚੀਜ਼ ਚੂਜ਼ ਕਰਨੀ ਹੋਵੇ, ਜਿਹੜੀ ਚੀਜ਼ ਮੈਂ ਸਿੱਖੀ ਆ, ਮੈਨੂੰ ਇਹ ਲੱਗਿਆ ਵੀ ਜਿਹੜੇ ਮੇਰੇ ਆਲੇ ਦੁਆਲੇ ਦੇ ਲੋਕ ਨੇ ਉਹ ਕਦੇ ਵੀ ਛੱਡ ਕੇ ਜਾ ਸਕਦੇ ਨੇ, ਕੁਛ ਵੀ ਹੋ ਸਕਦਾ ਕਦੇ ਵੀ। ਲਾਈਫ ਮੈਂ ਇੱਕ ਚੀਜ਼ ਪਲਾਨ ਕਰਦਾ ਹੋ ਸਕਦਾ, ਪਰ ਕੱਲ੍ਹ ਨੂੰ ਹੋ ਸਕਦਾ ਲਾਈਫ ਯੂ ਟਰਨ ਲੈ ਲਵੇ। ਮੈਂ ਇਮੋਸ਼ਨਲ ਮਿਊਜ਼ਿਕ ਪਾਦਾ ਲਾਈ ਦੋ ਯਾਰ, ਹੁਣ ਮੈਂ ਕभी खुशी कभी गम। ਤੇ ਇੱਦਾਂ ਨਾ ਡਿਸਟਰਬ ਕਰਿਆ ਕਰੋ ਮੈਨੂੰ। ਫਲੋ ਜਿਹਾ ਹੀ ਤੋੜਤਾ। ਦੇਖੋ ਉਹਦੇ ਵਿੱਚ ਮੈਨੂੰ ਨਾ ਇਹ ਚੀਜ਼ ਸਿੱਖਣ ਨੂੰ ਮਿਲੀ ਕਿ ਮੈਂ ਨਾ ਹਮੇਸ਼ਾ ਜ਼ਿਆਦਾ ਮੈਂ ਹੁਣ ਰਿਸਪੈਕਟ ਕਰਨ ਲੱਗ ਗਿਆ ਜਿਹੜੇ ਮੇਰੇ ਆਲੇ ਦੁਆਲੇ ਦੇ ਲੋਕ ਨੇ। ਪਹਿਲਾਂ ਵੀ ਕਰਦਾ ਸੀ, ਪਰ ਹੁਣ ਥੋੜ੍ਹਾ ਜ਼ਿਆਦਾ ਕੌਨਸ਼ੀਅਸ ਹੋ ਗਏ ਚੀਜ਼ ਨੂੰ ਲੈ ਕੇ, ਅਤੇ ਜ਼ਿਆਦਾ ਆਪਾਂ ਓਬਵੀਅਸਲੀ ਜ਼ਿਆਦਾ ਬੰਦਾ ਪਿਆਰ ਵੀ ਕਰਨ ਲੱਗ ਜਾਂਦਾ, ਅਤੇ ਜੇ ਕੋਈ ਗਲਤੀ ਹੁੰਦੀ ਆ ਉਹ ਵੀ ਬੰਦਾ ਈਜ਼ੀਲੀ ਮਾਫ ਕਰ ਦਿੰਦਾ। ਆਈ ਥਿੰਕ ਜੇ ਕੋਈ ਵੀ ਤੁਸੀਂ ਡਿਫੈਂਸ ਫੋਰਸ ਜੁਆਇਨ ਕਰਦੇ ਤਾਂ ਉਹਦੇ ਵਿੱਚ ਵੀ ਅਨਸਰਟਨਿਟੀ ਹੁੰਦੀ ਆ, ਕੀ ਪਤਾ ਕਦੋਂ World War 3 'ਤੇ ਜਾਣਾ ਪੈ ਜੇ, ਹੈ ਨਾ, ਜੋ ਕੁਛ ਵੀ ਹੋ ਸਕਦਾ। ਅਤੇ ਤੁਹਾਨੂੰ ਜਦ ਤੁਸੀਂ ਜੁਆਇਨ ਕੀਤਾ ਸੀ ਜਾਂ ਹੁਣ ਤੁਹਾਨੂੰ ਇਹ ਚੀਜ਼ ਅਨਸਰਟਨਿਟੀ ਫੀਲ ਹੁੰਦੀ ਹੈ, ਅਤੇ ਤੁਹਾਨੂੰ ਉਹਦੇ ਨਾਲ ਕੀ ਇੰਪੈਕਟ ਪਿਆ ਤੁਹਾਡੀ ਲਾਈਫ ਦੇ ਵਿੱਚ? ਨਹੀਂ, ਮੈਨੂੰ ਅਨਸਰਟਨਟੀ ਨਹੀਂ ਫੀਲ ਹੁੰਦੀ ਸੀ। ਆਈ ਥਿੰਕ ਮੈਨੂੰ ਪਤਾ ਸੀ ਬੈਕ ਮੈਂ ਆਪਣੀ ਫੈਮਿਲੀ ਨਾਲ ਕਨਵਰਜ਼ੇਸ਼ਨ ਕੀਤੀ ਹੋਈ ਸੀਗੀ। ਆਈ ਹੈਡ ਪ੍ਰੀਪੇਅਰਡ ਦੈਮ ਫॉर ਇਟ, I told them that I was prepared for it, ਤੇ ਜੇ ਇੱਦਾਂ ਕਦੇ ਹੁੰਦਾ you don't need to be worried about me, and ਉਹ ਵੀ ਬਹੁਤ ਦਲੇਰ ਸੀਗੇ ਇਸ ਚੀਜ਼ 'ਤੇ, they had a lot of strength, ਤਾਂ ਉਹਨਾਂ ਨੇ ਕਦੇ ਵੀ ਇਸ ਚੀਜ਼ ਨੂੰ ਲੈ ਕੇ ਡਰੇ ਨਹੀਂ। the role that I chose, they weren't scared of anything that would happen, ਤੇ ਮੈਨੂੰ ਨਹੀਂ ਲੱਗਦਾ ਕਿ ਮੈਂ ਕਦੇ ਵੀ ਅਨਸਰਟਨਟੀ ਉਸ ਚੀਜ਼ ਬਾਰੇ ਫੀਲ ਕੀਤੀ ਹੈ। I love them, ਪਰ ਜੇ ਮੈਂ ਕੁਝ ਜੋ ਸਭ ਆਪਣਾ ਜਿਹੜੀ ਚੀਜ਼ ਕਰਨਾ ਚਾਹੁੰਦੀ ਹਾਂ ਉਹ ਕਰਕੇ if I sacrifice my life, that's fine। ਪਰ ਜੇ ਕਿਸੇ ਦੇ ਪੇਰੈਂਟਸ ਮਤਲਬ ਜੋ ਕੋਈ ਵੂਮਨ ਅਗਰ ਦੇਖ ਰਹੀ ਆ, ਉਹਨਾਂ ਦੇ ਪੇਰੈਂਟਸ ਉਹਨਾਂ ਨੂੰ ਇਹ ਰੀਜ਼ਨ ਕਰਕੇ ਨਹੀਂ ਕਰਨ ਦੇ ਰਹੇ, ਅਤੇ ਪਰ ਉਹਨਾਂ ਦਾ ਡਰੀਮ ਹੈਗਾ ਕਰਨਾ ਚਾਹੁੰਦੇ ਨੇ। ਆਈ ਥਿੰਕ ਹੁਣ ਜਨਰੇਸ਼ਨ ਥੋੜ੍ਹੀ ਜਿਹੀ ਡਿਫਰੈਂਟ ਹੋ ਚੁੱਕੀ ਆ। ਆਈ ਥਿੰਕ ਪੇਰੈਂਟਸ ਨੀਡ ਟੂ ਬੀ more supportive of any career, and I think as we progress into this generation we see more people becoming influencers. The power that our words hold now, it is a lot. ਤੇ ਪੇਰੈਂਟਸ ਨੂੰ ਭਾਵੇਂ ਉਹ ਆਰਟਿਸਟ ਹੋਣ, ਭਾਵੇਂ ਕੋਈ ਇਨਫਲੂਐਂਸਰ ਬਣਨਾ ਚਾਹੁੰਦਾ ਹੈ, some creative field, I think ਕੁਛ ਵੀ ਕੋਈ ਵੀ ਚੀਜ਼ ਟਰਾਈ ਕਰਨਾ ਚਾਹੁੰਦਾ or they want to come into the defense force, the parents should be their strength and not be pulling them back. And it goes for your partners as well. If you're in a relationship ਜਾਂ ਫਿਰ ਤੁਹਾਡਾ ਵਿਆਹ ਹੋਇਆ ਤੁਹਾਡੇ ਪਾਰਟਨਰ ਨੂੰ ਤੁਹਾਡੀ ਸਟਰੈਂਥ ਬਣਨੀ ਚਾਹੀਦੀ ਹੈ। So I don't think you should be pushing it back. ਸਹੀ ਗੱਲ ਹੈ, ਅਤੇ ਇਨਫਲੂਐਂਸਿੰਗ ਵਾਲੀ ਗੱਲ ਸਹੀ ਕੀਤੀ, ਬਟ ਉਹੀ ਫਿਰ ਉੱਥੇ ਆਉਂਦਾ ਨਾ ਕਿ ਜੇ ਤੁਸੀਂ ਹਾਰਡ ਸਿਚੁਏਸ਼ਨ 'ਚੋਂ ਜਾਓਗੇ ਫਿਰ ਹੀ ਤੁਸੀਂ ਇਨਫਲੂਐਂਸ ਕਰ ਸਕਦੇ ਹੋ ਕਿਸੇ ਨੂੰ। ਸਿਰਫ ਇਕੱਲਾ ਬੁੱਕਸ ਪੜ੍ਹ ਕੇ ਜਾਂ ਮੇ ਬੀ ਸ਼ਾਇਦ ਕਿਸੇ ਦੀ ਇੰਟਰਵਿਊ ਦੇਖ ਕੇ ਤੁਸੀਂ ਕਹੋਗੇ ਕਿ ਹਾਂ ਮੈਂ ਬਹੁਤ ਕੁਛ ਸਿੱਖ ਲਿਆ, ਪਰ ਤੁਸੀਂ ਐਕਚੁਅਲੀ ਐਕਸਪੀਰੀਅੰਸ ਨਹੀਂ ਕੀਤਾ ਹੈ ਨਾ ਉਹ ਚੀਜ਼। ਪਰ ਤੁਸੀਂ ਓਬਵੀਅਸਲੀ ਜੇ ਜਿੱਦਾਂ ਤੁਸੀਂ ਜੋਬ ਕਰ ਰਹੇ ਹੋ ਜਾਂ ਹੋਰ ਵੀ ਹਾਰਡ ਜੋਬਸ ਹੋਣਗੀਆਂ, ਜਦੋਂ ਉੱਥੇ ਬੰਦਾ ਖੜਾ ਹੁੰਦਾ ਫਿਰ ਕਹਿੰਦਾ ਯਾਰ ਇਟਸ ਹਾਰਡ ਹੈ ਨਾ, ਮੈਂ ਲੋਕਾਂ ਨੂੰ ਦੱਸ ਸਕਦਾ, ਇਨਫਲੂਐਂਸ ਕਰ ਸਕਦਾ, ਫਿਰ ਮੋਰਲ ਅਥਾਰਟੀ ਮਿਲ ਜਾਂਦੀ ਹੈ। ਹਾਂ ਉਹ ਸਹੀ ਹੈ ਇੱਦਾਂ। ਚਲੋ ਆਪਾਂ
ਜਿੱਦਾਂ ਰਿਲੇਸ਼ਨਸ਼ਿਪ ਦੀ ਆਪਣੀ ਹੁਣ ਉੱਧਰ ਗੱਲ ਸ਼ੁਰੂ ਹੋ ਗਈ ਆ ਕਿ ਆਈ ਡੋਂਟ ਨੋ ਕਿ ਅੱਜ ਕੱਲ੍ਹ ਜਿਸ ਤਰ੍ਹਾਂ ਭਾਈ ਨੇ ਦੱਸਿਆ ਕਿ 20% ਵੂਮੈਨ ਜਿਹੜੀਆਂ ਉਹ ਡਿਫੈਂਸ ਫੋਰਸ ਦੇ ਵਿੱਚ ਆ ਰਹੀਆਂ ਨੇ ਜਾਂ ਆ ਗਈਆਂ ਜਿਨ੍ਹਾਂ ਨੇ ਅਪਲਾਈ ਕੀਤਾ। ਪਹਿਲਾਂ ਘੱਟ ਸੀ, ਬਹੁਤ ਜ਼ਿਆਦਾ ਘੱਟ ਸੀ, ਸਪੈਸ਼ਲੀ ਕੰਟਰੀ ਬੇਸਡ ਕਹਿ ਲਈਏ, ਇੰਡੀਆ ਦਾ ਉਸ ਤੋਂ ਵੀ ਘੱਟ ਸੀਗਾ। ਤੁਹਾਨੂੰ ਲੱਗਦਾ ਇਜ਼ ਇਟ ਰਿਜ਼ਲਟ ਆਫ ਵੂਮਨ ਇੰਪਾਵਰਮੈਂਟ ਰੈਵੋਲਿਊਸ਼ਨ, ਜਾਂ ਫਿਰ ਜੇ ਤੁਸੀਂ ਵੀ ਜੁਆਇਨ ਕੀਤਾ ਉਸ ਚੀਜ਼ ਕਰਕੇ ਆ ਰਿਹਾ ਤੁਹਾਡਾ ਇਹਦੇ ਬਾਰੇ ਕੀ ਖਿਆਲ ਹੈ? ਜਾਂ ਫਿਰ ਇਟ ਡਿਪੈਂਡਸ ਔਨ ਇੰਡੀਵਿਜੂਅਲ ਕਿ ਜਾਂ ਹਾਰਡ ਵਰਕ ਕਰਨਾ, ਦੈਟ ਡਜ਼ਨਟ ਮੈਟਰ ਹੂ ਯੂ ਆਰ? I think it's going to be an unpopular opinion. ਹਾਂਜੀ ਹਾਂਜੀ ਆਉਣ ਦੋ, ਕੋਈ ਚੱਕਰ। ਮੈਨੂੰ ਇੱਦਾਂ ਲੱਗਦਾ ਕਿ ਹੁਣ ਇਟਸ ਕਾਈਂਡ ਲਾਈਕ ਕੋਟੇ ਬਣ ਚੁੱਕੇ ਨੇ ਕਿ ਇੰਨੀ ਵੂਮਨ ਸਾਨੂੰ ਚਾਹੀਦੀ ਹੈ। ਉਹਨਾਂ ਨੇ ਆਪਣੇ ਵਾਸਤੇ ਸੈੱਟ ਕਰ ਲਿਆ ਕਿ ਇੰਨਾ ਨੰਬਰ ਸਾਨੂੰ ਚਾਹੀਦਾ ਹੀ ਚਾਹੀਦਾ, ਬਿਕਾਜ਼ ਦੇ ਆਰ ਟਰਾਈਂਗ ਟੂ ਸ਼ੋ ਦੈਟ ਦਿਸ ਵਰਕ ਪਲੇਸ ਇਜ਼ ਡਾਈਵਰਸ। ਇੱਥੇ ਵੂਮਨ ਅਤੇ ਮੇਲ ਦੋਨੋਂ ਹੈਗੀਆਂ ਨੇ, ਅਤੇ ਉਸ ਚੀਜ਼ ਨੂੰ ਭਾਵੇਂ ਐਂਡ ਕਲਚਰਲੀ ਐਜ਼ ਵੈਲ ਦੇ ਵਾਂਟ ਪੀਪਲ ਫਰੋਮ ਡਿਫਰੈਂਟ ਬੈਕਗਰਾਊਂਡ ਸੋ ਦੇ ਕੈਨ ਹੈਵ ਦੈਟ ਪਰਸੈਂਟੇਜ। ਉਹ ਡਾਟਾ ਫਿਗਰ ਆ ਜਾਏ ਨਾ, ਅਤੇ ਮੈਨੂੰ ਇੱਦਾਂ ਲੱਗਦਾ ਕਿ ਉਹ ਪੁਸ਼ ਕਰਦੇ ਨੇ to recruit more females. They push to recruit more culturally diverse people. And it's in any organization, sirf defense force de andar nahi, bahar bhi. But I think it's a result of the figures that they want to achieve so that they can advertise ki sadi inne females ho chukiyan ne, sade inne men ho chuke ne. It's not a result of that they're actually driven to have more females there, right? That's what I think. ਸੋ ਮੈਂ ਟਰਾਈ ਕਰ ਰਿਹਾ ਰੀਡ ਬਿਟਵੀਨ ਦ ਲਾਈਨਸ ਕਿ ਤੁਸੀਂ ਕਹਿ ਰਹੇ ਹੋ ਕਿ ਉਹਦੇ ਕਰਕੇ ਮੇ ਬੀ ਮੋਰ ਟੈਲੈਂਟਡ ਲੋਕੀ ਜਿਹੜੇ ਅਫੈਕਟ ਹੁੰਦੇ ਆ, ਕਿਉਂਕਿ ਅਸੀਂ ਜ਼ਿਆਦਾ ਕੋਟਾ ਕਿਸੇ ਲਈ ਰੱਖ ਲਿਆ, ਬਸ ਉਹ ਅਚੀਵ ਕਰਨਾ ਵਾ, ਉੱਥੇ ਜਿਹਨੂੰ ਮਰਜ਼ੀ ਲਾਓ। ਇਜ਼ ਦੈਟ ਵਾਟ ਯੂ ਸੇ? ਨੋ, ਆਈ ਥਿੰਕ ਉਹ ਕੁਆਲਿਟੀ ਦਾ ਚੈੱਕ ਹੁੰਦੀ ਹੈ, ਕੁਆਲਿਟੀ ਚੈੱਕ ਤਾਂ ਹੁੰਦੀ ਹੈ, ਪਰ ਕ੍ਰਾਈਟੇਰੀਆ ਸੇਮ ਹੈ। ਪਰ ਲੈਟਸ ਸੇ 10 ਲੋਕੀ ਗਏ ਇੰਟਰਵਿਊ ਵਾਸਤੇ, ਉਹਨਾਂ ਨੂੰ ਪਤਾ ਕਿ ਉਹਨਾਂ ਨੇ 2 ਤਾਂ ਵੂਮਨ ਸਿਲੈਕਟ ਕਰਨੀ ਹੈ। That's how they start recruiting people. And I think as a woman it's hard for me to say, because then someone can say ki tonu vidde choose kitta gaya siga, you weren't deserving of it, but only I know ki main kinna effort paaya si udo select hon waste. Par mainu eda lagda ki utthe with the group of men that are there, not all of them, some of them do believe कि हाँ भी तो अनुता तां choose किया गया क्योंकि तुसी female हो, and we're in Australia and we're in 2024, but that's what people think, and that's how they see it. मतलब ਉਹ mentality change ਕਰਨ ਲਈ women empowerment revolution ਦੀ ਲੋੜ ਆ। ਹਾਂਜੀ, ਹਨਾ, like that to change their mentality. I think that's like ਸਿਰਫ ਇਹਦੇ ਵਿੱਚ ਨਹੀਂ ਹੈਗਾ, ਹੋਰ ਵੀ ਜੌਬ ਸੈਕਟਰ ਦੇ ਵਿੱਚ ਡੈਫੀਨੇਟਲੀ ਬਹੁਤ ਜਗ੍ਹਾ ਇਦਾਂ ਸੋਚਦੇ ਨੇ। ਬਿਲਕੁਲ, ਤੇ ਕਈ ਜਗ੍ਹਾ ਹੋ ਸਕਦਾ ਇਹ ਗੱਲ ਸੱਚ ਹੋਵੇ ਵੀ, ਪਰ ਆਈ ਥਿੰਕ ਓਬਵੀਅਸਲੀ ਗੱਲ ਇਕੁਐਲਿਟੀ ਦੀ ਆ ਜਾਂਦੀ ਆ। ਇਕੁਐਲਿਟੀ ਮੈਨੂੰ ਲੱਗਦਾ ਸਾਰੇ ਕਿਤੇ ਜਿਹੜੇ ਇੰਪਲੋਇਰ ਨੇ ਉਹਨਾਂ ਨੂੰ ਵੀ ਇਹ ਚੀਜ਼ ਬਾਰੇ ਸੋਚਣਾ ਚਾਹੀਦਾ। ਪਰਸਨਲੀ ਮੈਨੂੰ ਲੱਗਦਾ ਕਿ ਅੱਜ ਕੱਲ੍ਹ ਜਿਹੜੀ ਵੂਮਨ ਆ ਜਾਂ ਫੀਮੇਲ ਆ, ਉਹਨੂੰ ਕੋਈ ਇਹੋ ਜਿਹੀ ਚੀਜ਼ ਜਾਂ ਇਹੋ ਜਿਹੀ ਫੋਰਸ ਕੋਈ ਸਟਾਪ ਨਹੀਂ ਕਰ ਰਹੀ। ਜਿੱਦਾਂ ਤੁਸੀਂ ਕਿਹਾ ਕਿ ਹੁਣ ਕੋਟਾ ਵੀ ਹੈਗੇ ਆ ਹਰ ਜੋਬ ਦੇ ਵਿੱਚ ਮੋਸਟਲੀ, ਪਰ ਕਈ ਵਾਰੀ ਦੇਖਿਆ ਜਾਂਦਾ ਕਿ ਵੂਮਨ ਓਬਵੀਅਸਲੀ ਮਤਲਬ ਮੇ ਬੀ ਸ਼ਾਇਦ ਮੈਂ ਸਰਟਨ ਫੀਮੇਲਸ ਨੂੰ ਦੇਖਿਆ ਹੋਊਗਾ, ਜਾਂ ਮੈਂ ਤਾਂ ਉਸ ਐਕਸਪੀਰੀਅੰਸ ਤੋਂ ਬੋਲ ਰਿਹਾ ਕਿ ਮੈਂ ਉਹ ਜੋਬ ਨਹੀਂ ਕਰ ਸਕਦੀ, ਉਹ ਬੰਦੇ ਜ਼ਿਆਦਾ ਕਰਦੇ ਆ ਜਾਂ ਇੱਦਾਂ ਦਾ ਕੁਛ। ਤੁਹਾਨੂੰ ਲੱਗਦਾ ਅੱਜ ਕੱਲ੍ਹ ਕੁਛ ਹੈ ਇਹੋ ਜਿਹਾ ਕਿ ਸਟਾਪ ਕਰੇ ਫੀਮੇਲ ਨੂੰ ਕੋਈ ਜੋਬ ਅਚੀਵ ਕਰਨ ਨਾਲ ਜਾਂ ਅਪਲਾਈ ਕਰਨ ਨਾਲ? I think women these days are very empowered. They're very empowered. और बहुत ਉਹਨਾਂ 'ਚ strength ਆ, ਬਹੁਤ courage ਆ, and they have the will to try something new. ਉਹ ਕਰਨਾ ਚਾਹੁੰਦੇ ਨੇ ਕੁਛ ਨਾ ਕੁਛ ਨਵਾਂ ਟਰਾਈ। ਤਾਂ ਮੈਨੂੰ ਨਹੀਂ ਲੱਗਦਾ ਉਹਨਾਂ ਨੂੰ ਕੋਈ ਵੀ ਚੀਜ਼ ਰੋਕਦੀ ਆ। I think they are ready and prepared to take on to this world. ਪਰ ਸਾਨੂੰ women empowerment ਦੀ ਸਟਿਲ ਲੋੜ ਆ, ਇਹ ਵੀ ਸੋਚਦੇ ਹੋ ਤੁਸੀਂ? ਆਫ ਕੋਰਸ, ਹਾਂਜੀ, ਬਹੁਤ ਸਾਰੀ ਫੀਮੇਲਸ ਇੱਦਾਂ ਦੀ ਵੀ ਹੈਗੀਆਂ ਨੇ ਦੈਟ don't have the power to do it. ਉਹ ਭਾਵੇਂ ਕਿਸੇ ਵੀ ਰੀਜ਼ਨ ਕਰਕੇ ਹੋ ਸਕਦਾ, maybe they've grown up in a way ਕਿ ਉਹਨਾਂ ਨੂੰ ਲੱਗਦਾ ਕਿ the life that they're living is all that they deserve. You also have women that get controlled by their family, ਉਹਨਾਂ ਦੀ family ਉਹਨਾਂ ਨੂੰ stop ਕਰਦੀ ਆ, or their partner stop them. So it's both ways. 100%. ਆਈ ਥਿੰਕ ਤੁਸੀਂ ਇਹਦੇ ਬਾਰੇ ਪਹਿਲਾਂ ਵੀ ਕਹਿ ਰਹੇ ਸੀਗੇ ਕਿ ਵੂਮਨ ਇੰਪਾਵਰਮੈਂਟ ਨੂੰ ਲੈ ਕੇ ਨਾ ਤੁਹਾਡਾ ਪਰਸਪੈਕਟਿਵ ਚੇਂਜ ਹੋਇਆ, ਅਤੇ ਉਹ ਕੀ ਹੋਇਆ ਅਤੇ ਕਿਉਂ ਹੋਇਆ? ਮੇਰਾ ਪਰਸਪੈਕਟਿਵ ਇਵੇਂ ਚੇਂਜ ਹੋਇਆ ਕਿ ਮੈਨੂੰ ਲੱਗਦਾ that we have gone the other way. There is a need to empower women, but I think we've forgotten about men along the way. Thank you so much. Thank you so much. Appreciate it. ਕੋਈ ਨੇ ਤਾਂ ਬੋਲਿਆ ਨਹੀਂ, ਮੈਨੂੰ ਲੱਗਦਾ ਕਿ ਅਸੀਂ ਜ਼ਿਆਦਾ ਉਸ ਪਾਸੇ ਲੈ ਗਏ। ਰੀਸੈਂਟਲੀ ਹੁਣੇ ਕੰਟਰੋਵਰਸੀ ਹੋਈ ਸੀ ਆਲੀਆ ਭੱਟ, I don't know if you know about this, ਰਣਬੀਰ ਕਪੂਰ,
ਨਹੀਂ ਸਾਨੂੰ ਭੇਜੀ ਮੈਨੂੰ ਕਿਸੇ ਦੱਸੋਗੇ ਤਾਂ ਯਾਦ ਆ ਪਤਾ ਜੂਗੀ ਲੱਗ ਜਾਏਗਾ ਆਇਆ I think she was just doing a get ready with me makeup and while she was putting her lipstick on she said you know something about my husband ਉਹਨੂੰ ਪਸੰਦ ਨਹੀਂ ਹੈ ਜਦੋਂ ਮੈਂ ਬਾਹਰ ਜਾਂਦੀ ਹੁੰਦੀ ਹਾਂ he always says take off that lipstick ਤੇਰਾ natural color ਵਧੀਆ ਤੇ ਉਹਨੂੰ ਲੈ ਕੇ ਕਿੰਨੀ ਵੱਡੀ debate ਹੋਈ ਸੀ and people called him toxic people called him controlling people called him all sort of things based off that one single thing that she said but I don't understand what was wrong with it ਮੈਂ ਇਹਦੇ 'ਚ ਇੱਕ ਹੋਰ ਐਡ ਕਰ ਦਿੰਦਾ ਪਹਿਲਾਂ ਪੁਰਾਣੇ ਜ਼ਮਾਨਿਆਂ 'ਚ ਇੱਕ ਜੈਂਟਲਮੈਨ ਥਿਊਰੀ ਹੁੰਦੀ ਸੀ ਕਿ ਹਾਂ ਜਦੋਂ ਵੂਮਨ ਆ ਰਹੀ ਹੈ ਨਾ ਯੂ ਹੈਵ ਟੂ ਲੈਟ ਦੈਮ ਗੋ ਫਸਟ ਲਾਈਕ ਡੋਰ ਓਪਨ ਕਰਕੇ ਲੇਡੀਜ਼ ਫਸਟ ਹੈ ਨਾ ਮੈਂ ਕਿਤੇ ਹੁਣ ਇਹ ਵੀ ਸੁਣ ਰਿਹਾ ਕਿ ਇਹ ਵੀ ਵੂਮਨ ਇੰਪਾਵਰਮੈਂਟ ਦੇ ਅਗੇਂਸਟ ਹੈ ਕਿ ਵਾਈ ਸ਼ੁੱਡ ਲੇਡੀਜ਼ ਫਸਟ ਹੈ ਨਾ ਤੁਸੀਂ ਵੂਮਨ ਆਪੇ ਆਪਣਾ ਦਰਵਾਜ਼ਾ ਖੋਲ੍ਹ ਸਕਦੀ ਹੈ ਇਹਦਾ ਮਤਲਬ ਕਿੰਨਾ ਜ਼ਿਆਦਾ ਹਾਈਜੈਕ ਹੋ ਗਿਆ ਮਤਲਬ ਇਹ ਤਾਂ ਵੀਕ ਮੈਨ ਦੀ ਨਿਸ਼ਾਨੀ ਆ ਉਹ ਐਂ ਕਹਿ ਦਿੰਦੇ ਨੇ it's too much and I feel like a lot of females are not going to be on the same page as me right now but this is how I feel I genuinely feel ਕਿ ਹੁਣ ਆਪਾਂ ਥੋੜ੍ਹਾ ਜਿਹਾ ਜ਼ਿਆਦਾ ਲੈ ਗਏ ਉਸ ਚੀਜ਼ ਨੂੰ and ਅਸੀਂ if anything I think there's going to be a man empowerment movement that needs to happen anytime soon because ਆਪਾਂ ਉਹਨਾਂ ਨੂੰ ਜ਼ਿਆਦਾ discriminate ਕਰਨ ਲੱਗ ਗਏ they don't even have the right to like if I have a partner my partner doesn't have the right to tell me what to wear how can you tell me ਇੱਦਾਂ ਫਿਰ ਮੈਂ ਵੀ ਆਪਣੀ opinion ਨਹੀਂ ਦੇ ਪਾਵਾਂਗੀ ਨਾ I can't tell you that you don't look good I can't tell you ਕਿ ਤੁਹਾਨੂੰ ਸੂਟ ਨਹੀਂ ਕਰਦਾ I think as a partner ਇੱਕ ਬਹੁਤ respectful way ਦੇ ਨਾਲ ਤੁਸੀਂ ਆਪਣੇ partner ਨੂੰ ਦੱਸ ਸਕਦੇ ਹੋ ਆਪਣੇ sibling ਨੂੰ ਦੱਸ ਸਕਦੇ ਹੋ rather than it becoming a gender issue doesn't need to be a gender issue ਪਰ ਉਹਦੇ 'ਚ ਜ਼ਿਆਦਾ ਆਉਂਦਾ ਨਾ ਜਦੋਂ ਪਾਰਟਨਰ ਆਪਣੇ ਪਾਰਟਨਰ ਨੂੰ ਦੱਸਦਾ ਫਿਰ ਵੂਮਨ ਇੰਪਾਵਰਮੈਂਟ ਆ ਜਾਂਦੀ ਹੈ ਪਰ ਜਦੋਂ ਤੁਸੀਂ ਤੁਹਾਡਾ ਛੋਟਾ ਭਰਾ ਤੁਹਾਨੂੰ ਦੱਸ ਰਿਹਾ ਜਾਂ ਤੁਹਾਡਾ ਵੱਡਾ ਭਰਾ ਤੁਹਾਨੂੰ ਦੱਸ ਰਿਹਾ ਫਿਰ ਨਹੀਂ ਆਉਂਦਾ ਫਿਰ ਉਹ ਇਸ਼ੂ ਨਹੀਂ ਮੈਨੂੰ ਲੱਗਦਾ ਆ ਜਾਂਦਾ I think it's like a boy ਦੱਸਦਾ ਪਿਆ ਨਾ ਮੁੰਡਾ ਦੱਸਦਾ ਪਿਆ ਉਹ ਚੀਜ਼ਾਂ ਨੂੰ ਆਪਣੇ ਪਰਸਪੈਕਟਿਵ ਨੂੰ ਚੇਂਜ ਕਰਨ ਦੀ ਬਹੁਤ ਲੋੜ ਆ ਐਂਡ I think ਵੂਮਨ ਇੰਪਾਵਰਮੈਂਟ ਨੂੰ ਲੈ ਕੇ ਮੈਨੂੰ ਇਹ ਲੱਗਦਾ ਕਿ ਜਿਵੇਂ ਤੁਸੀਂ ਸਹੀ ਕਹਿ ਰਹੇ ਹੋ ਵੈਸੇ ਤੇ ਇਹਦੇ ਵਿੱਚ ਕਈ ਵਾਰੀ ਇੱਕ ਤਰ੍ਹਾਂ ਦਾ ਇਹਨੂੰ ਐਜ਼ ਏ ਈਗੋ ਵੀ ਬੰਦਾ ਲੈ ਜਾਂਦਾ ਹੈ ਨਾ ਵੀ ਆਪਣੇ ਆਪ ਨੂੰ ਪ੍ਰੋਟੈਕਟ ਕਰਨ ਲਈ ਕੋਈ ਕੁਛ ਵੀ ਉਹਨੇ ਕਰਨਾ ਤਾਂ ਉਹ ਇੱਕ ਤਰ੍ਹਾਂ ਦਾ ਬੰਦਾ ਕਹਿੰਦਾ ਮੇਰੀ ਵੀ ਕੋਈ ਇੱਜ਼ਤ ਆ ਤਾਂ ਉਹ ਚੱਕਰ 'ਚ ਜਾਣੀ ਤੇ ਪਲੱਸ ਮੈਨੂੰ ਇਹ ਲੱਗਦਾ ਵੀ ਜਿਹੜੇ ਰੀਜ਼ਨ ਕਰਕੇ ਵੂਮਨ ਇੰਪਾਵਰਮੈਂਟ ਸ਼ੁਰੂ ਕੀਤੀ ਸੀ ਉਹ ਅਸਲੀ ਰੀਜ਼ਨ ਭੁੱਲ ਗਏ ਆਪਾਂ ਇੱਕ ਇਕੁਅਲ ਓਪਰਚੁਨਿਟੀ ਨੂੰ ਫਾਈਂਡ ਕਰਨ ਵਾਸਤੇ ਵੂਮਨ ਇੰਪਾਵਰਮੈਂਟ ਆਈ ਬਿਲੀਵ ਸ਼ੁਰੂ ਕੀਤੀ ਸੀ ਸੋ ਦੈਟ ਦੇ ਹੈਵ ਐਨ ਇਕੁਅਲ ਓਪਰਚੁਨਿਟੀ not that they have more opportunity than the men and it's the other way and imagine a man saying that I feel like ਮੈਨੂੰ ਪਿੱਛੇ ਰੱਖਿਆ ਗਿਆ ਜਾਂ ਫੀਮੇਲਸ ਨੂੰ ਜ਼ਿਆਦਾ ਉਹ ਕੀਤਾ ਗਿਆ I also think like females in leadership position ਅਗਰ ਉਹ ਅਗਰੈਸਿਵ ਨੇ ਉਹ ਡੋਮੀਨੈਂਟ ਨੇ ਉਹ ਕੰਟਰੋਲ ਕਰ ਰਹੇ ਆ ਰੂਮ that's completely fine but if a man was to do the same then it's not he's controlling he's aggressive and he will be called those names the people under his hierarchy are not going to respect him but if I was a female and if I was taking control of an organization she's a power woman she's a boss and we're going to listen to her so what's happening ਗਲਤ ਪਰਸਪੈਕਟਿਵ ਹੈ ਬਹੁਤ ਗਲਤ ਪਰਸਪੈਕਟਿਵ ਆ ਸਹੀ ਗੱਲ ਆ ਬਾਕੀ ਮੈਨੂੰ ਆਈ ਥਿੰਕ ਓਰੀਜਨਲੀ ਇਹ ਲੱਗਦਾ ਵੀ ਵੂਮਨ ਇੰਪਾਵਰਮੈਂਟ ਨਾ ਦੇਖੋ ਹਰ ਇੱਕ ਜਗ੍ਹਾ ਲੋੜ ਵੀ ਨਹੀਂ ਹੈਗੀ ਹਰ ਇੱਕ ਜਗ੍ਹਾ ਇਹਨੂੰ ਅਪਲਾਈ ਕਰਨ ਦੀ ਵੀ ਲੋੜ ਨਹੀਂ ਜਿਵੇਂ ਕਿਸੇ ਨਾਲ ਅਗਰ ਕਿਸੇ ਵੂਮਨ ਨਾਲ ਵਾਇਲੈਂਸ ਹੁੰਦੀ ਆ ਜਾਂ ਰਿਸਪੈਕਟ ਨਹੀਂ ਮਿਲਦੀ ਅਪਰੀਸ਼ੀਏਸ਼ਨ ਨਹੀਂ ਮਿਲਦੀ ਡੈਫੀਨੇਟਲੀ ਆਈ ਥਿੰਕ ਉੱਥੇ ਲੋੜ ਆ ਜਾਂ ਕਿਤੇ ਜੋਬ ਓਪਰਚੁਨਿਟੀ ਦੇ ਆਪਾਂ ਗੱਲ ਕਰੀਏ ਵੀ ਇਕੁਅਲ ਨਹੀਂ ਹੈਗੀ ਉੱਥੇ ਡੈਫੀਨੇਟਲੀ ਲੋੜ ਆ ਪਰ ਇਹਨੂੰ ਆਪਾਂ ਵੂਮਨ ਇੰਪਾਵਰਮੈਂਟ ਥੋੜ੍ਹਾ ਕਿਤੇ ਨਾ ਕਿਤੇ ਬਾਕੀ ਤੁਸੀਂ ਡੈਫੀਨੇਟਲੀ ਸ਼ੇਅਰ ਕਰਿਓ ਮੈਨੂੰ ਲੱਗਦਾ ਕਿ ਜੈਂਡਰ ਦੀ ਤਾਂ ਅੱਜ ਕੋਈ ਇਸ਼ੂ ਨਹੀਂ ਰਹਿ ਗਿਆ ਜਿੱਦਾਂ ਆਪਾਂ ਪਹਿਲਾਂ ਗੱਲ ਕਰ ਰਹੇ ਸੀ ਜਿੱਦਾਂ ਹੈ ਨਾ ਜੋਬ ਓਪਰਚੁਨਿਟੀ ਮੇਰੀ ਅੱਜ ਕੱਲ੍ਹ ਸਭ ਕੁਛ ਡਿਪੈਂਡ ਹੋ ਗਿਆ ਕਿ ਹਾਰਡ ਵਰਕ ਕਿੰਨਾ ਕਰ ਰਿਹਾ ਕੌਣ ਕਿੰਨਾ ਹਾਰਡ ਵਰਕ ਕਰ ਰਿਹਾ ਦੈਨ ਦੇ ਕੈਨ ਗੈਟ whatever they want to become ਜੇ ਕਿਸੇ ਨੇ ਸਿੰਗਰ ਬਣਨਾ ਜੇ ਕਿਸੇ ਨੇ ਪਾਵਰ ਲਿਫਟਰ ਬਣਨਾ ਜੇ ਕਿਸੇ ਨੇ ਡਿਫੈਂਸ ਫੋਰਸ 'ਚ ਜਾਣਾ ਕਿੰਨਾ ਹਾਰਡ ਵਰਕ ਕਰਨਾ ਵਾ ਤਾਂ ਉਹ 'ਤੇ ਡਿਪੈਂਡ ਕਰਦਾ ਕਿ ਤੁਹਾਨੂੰ ਜੋਬ ਤੁਹਾਨੂੰ ਲੱਗਦਾ ਕਿ ਅੱਜ ਦੇ ਕਹਿ ਲਓ ਕਿ ਵਰਲਡ ਦੇ ਵਿੱਚ ਡਿਪੈਂਡ ਕਰਦਾ ਕਿ ਜੈਂਡਰ ਡਿਸਾਈਡ ਕਰੂਗਾ ਕਿਹਨੂੰ ਕਿ ਉਹ ਸਕਸੈਸਫੁਲ ਹੋ ਸਕਦਾ ਕਿ ਨਹੀਂ not at all ਹੈ ਨਾ it's completely fine for a man to be staying at home and looking after the home exactly why is it not ਜੇ ਮੇਰਾ ਪਾਰਟਨਰ ਚੂਜ਼ ਕਰਦੇ ਨੇ ਕਿ ਉਹ ਘਰੇ ਰਹਿਣਾ ਚਾਹੁੰਦੇ ਨੇ ਤੇ ਮੈਂ ਚੂਜ਼ ਕਰਦੀ ਹਾਂ ਕਿ ਮੈਂ ਬਾਹਰ ਜਾ ਕੇ ਰਹਿਣਾ ਚਾਹੁੰਦੀ ਹਾਂ ਔਰ ਵਾਈਸ ਵਰਸਾ ਯੂ ਨੋ ਵਟ ਆਈ ਥਿੰਕ ਕਿ ਅੱਜ ਕੱਲ੍ਹ ਇਟਸ ਨਾਟ ਐਕਸੈਪਟੇਬਲ ਫॉर ਅ ਵੂਮਨ ਟੂ ਬੀ ਸਟੇਇੰਗ ਐਟ ਹੋਮ ਹੁਣ ਆਪਾਂ ਇੰਨੀ ਕੁ ਵੂਮਨ ਇੰਪਾਵਰਮੈਂਟ 'ਤੇ ਪਹੁੰਚ ਚੁੱਕੇ ਹਾਂ ਕਿ ਜੇ ਮੈਂ ਚੂਜ਼ ਕਰਦੀ ਹਾਂ ਕਿ ਮੈਂ ਘਰ ਰਹਿ ਕੇ ਬਸ ਆਪਣੇ ਘਰ ਦਾ ਖਿਆਲ ਰੱਖਣਾ ਚਾਹੁੰਦੀ ਹਾਂ people are going to ask me a question why it's going to be fine for my partner to be staying at home but it's not going to be fine for me to be staying ਪੁਰਾਣੇ ਟਾਈਮਾਂ 'ਚ ਇਹੀ ਹੁੰਦਾ ਸੀਗਾ ਸਾਡੇ ਵੀ ਜਿੱਦਾਂ ਮੇਰੇ ਮੰਮੀ ਇੰਡੀਆ ਰਹਿੰਦੇ ਨੇ ਕਿ ਉਹ ਐਂਡ
ਮੈਨੂੰ ਨਹੀਂ ਲੱਗਦਾ ਕਿ ਉਹਨਾਂ ਵਾਂਗੂ ਕੋਈ ਘਰ ਮੈਨੇਜ ਕਰ ਸਕਦਾ ਸੀ ਸਾਡੇ ਫੈਮਿਲੀ ਦੇ ਵਿੱਚੋਂ, ਹੈ ਨਾ, ਜਿੱਦਾਂ ਉਹਨਾਂ ਨੇ ਮੈਨੇਜ ਕੀਤਾ। ਜੇ ਮੈਂ ਉਹਨਾਂ ਨੂੰ ਕਹਿੰਦਾ ਕਿ ਯਾਰ ਤੁਸੀਂ ਘਰ ਨਾ ਮੈਨੇਜ ਕਰੋ, ਤੁਸੀਂ ਕੰਮ ਕਰਨ ਜਾਓ ਕਿਉਂਕਿ ਤੁਸੀਂ ਇੰਪਾਵਰਡ ਹੋਣਾ ਵਾ, ਅਤੇ ਮੈਨੂੰ ਲੱਗਦਾ ਕਿ ਅੱਜ ਘਰ ਦੀ ਸਿਚੁਏਸ਼ਨ ਕੁਛ ਹੋਰ ਹੁੰਦੀ ਹੈ ਨਾ, ਸ਼ੀ ਕੈਨ ਡੂ ਹਰ ਜੋਬ ਰੀਅਲੀ ਵੈਲ। ਪਰ ਮੈਨੂੰ ਲੱਗਦਾ ਉਹਨਾਂ ਤੱਕ ਵੀ ਉਹ ਚੀਜ਼ ਪਾਈ ਜਾ ਰਹੀ ਹੈ ਕਿ ਨਹੀਂ, ਜੇ ਤੁਸੀਂ ਘਰੇ ਕੰਮ ਕਰ ਰਹੇ ਹੋ ਤੁਸੀਂ ਇੰਪਾਵਰਡ ਨਹੀਂ ਹੋ। And I don't think it's fair. If a woman, ਅਗਰ ਕੋਈ ਵੀ ਜਨਾਨੀ, ਕੋਈ ਵੀ ਲੇਡੀ ਇਹ ਚੂਜ਼ ਕਰਦੀ ਆ ਕਿ ਉਹ ਘਰੇ ਰਹਿ ਕੇ ਆਪਣਾ ਕੰਮ ਕਰਨਾ ਚਾਹੁੰਦੀ ਹੈ, could be my generation, could be my mom, could be my ਵੱਡੇ ਮੰਮਾ, ਕੋਈ ਵੀ ਹੋ ਸਕਦੇ ਨੇ, they should be respected the same way. ਮੈਂ ਤਾਂ ਆਪਣੇ ਡੈਡੀ ਦੀਆਂ ਰੋਟੀਆਂ ਕਦੇ ਵੀ ਨਾ ਖਾਵਾਂ। ਮੈਂ ਵੀ ਨਹੀਂ, ਮੈਨੂੰ ਲੱਗਦਾ ਨਹੀਂ ਮੈਂ ਕਦੇ ਡੈਡ ਨੂੰ ਕੁੱਕ ਕਰਦੇ ਹੋਏ ਦੇਖਿਆ। ਸਹੀ। ਇਹ ਵੈਸੇ ਪਰ ਇਹ ਵੀ ਗੱਲ ਸੋਚਣ ਵਾਲੀ ਆ ਵੀ ਪਹਿਲਾਂ ਇੱਦਾਂ ਜ਼ਿਆਦਾ ਸੀਗਾ ਕਿ ਓਬਵੀਅਸਲੀ ਜਿਹੜੀਆਂ ਆਪਣੀਆਂ ਮੰਮੀਆਂ ਨੇ ਸਾਰਿਆਂ ਦੀਆਂ ਤਾਂ ਉਹ ਘਰੇ ਹਾਊਸ ਵਾਈਫ ਜ਼ਿਆਦਾ ਸੀਗੀਆਂ ਨਾ, ਅਤੇ ਹੁਣ ਆਈ ਥਿੰਕ ਆਲਮੋਸਟ ਤੁਹਾਨੂੰ ਲੱਗਦਾ ਵੂਮਨ ਇੰਪਾਵਰਮੈਂਟ ਕਰਕੇ ਚੇਂਜ ਹੋਇਆ ਕਿ ਹੁਣ ਥੋੜ੍ਹਾ ਜਿਹਾ ਕਈ ਜਣੇ ਬਰਾਬਰ ਵੀ ਕੰਮ ਕਰਦੇ ਨੇ, ਜੋਬ ਵੀ ਕਰਦੇ ਨੇ। ਅਤੇ ਵੂਮਨ ਇੰਪਾਵਰਮੈਂਟ ਕਰਕੇ ਇੱਕ ਮੂਵ ਆਈ ਕਿ women got some power and they got some support from their family to go outside and do the things that they wanted to do. But I think women empowerment nowadays is also pushing them back. For example, if I have a friend who trained with me in the defense force, she wants to be a at-home wife. It's not going to be acceptable. Kyon? Why? Just because there is a revolution out there. There's a revolution out there. There's so much. I think there's a push towards ki nahi, you have to be wearing your heels, you have to be out of the house, you have to be a boss, you have to manage businesses. But there shouldn't be that pressure. And the other way around as well, there shouldn't be that pressure on men. ਪਰ ਉਹਦੇ ਕਰਕੇ ਉਹਦੀ ਮੈਂਟਲ ਹੈਲਥ ਇਫੈਕਟ ਕਰਦੀ ਹੈ। ਉਹ ਸੋਚੂਗੀ ਕਿ ਯਾਰ ਅੱਛਾ ਮੈਂ ਜੇ ਘਰੇ ਕੰਮ ਕਰ ਰਹੀ ਹਾਂ ਇਹਦਾ ਮਤਲਬ ਮੈਂ ਕਿਸੇ ਤੋਂ ਘੱਟ ਹਾਂ, ਕਿਉਂਕਿ ਬਾਕੀ ਸਾਰੀਆਂ ਵੂਮਨ ਕਹਿ ਰਹੀਆਂ ਬਾਹਰ ਜਾ, ਪਰ ਮੈਨੂੰ ਘਰੇ ਮਜ਼ਾ ਆ ਰਿਹਾ ਕੰਮ ਕਰਨ ਦੇ ਵਿੱਚ, ਹੈ ਨਾ। ਪਰ ਇਹਦੇ 'ਚ ਗਲਤੀ ਕਿਹਦੀ ਹੋਈ? ਜਿਹੜੇ ਪੁਸ਼ ਕਰ ਰਹੇ ਹਨ, the people that are pushing. So again, the movement has become about something else. It's no longer what it was supposed to be. You're supposed to empower women, and that means any woman, not just people that want to work outside, the housewives as well, the people who want to nurture their kids. They need to be empowered as well. How do we decide ki galat hai te ki sahi hai? You should be giving them the opportunity to do whatever they but also ਮੈਨੂੰ ਆਈ ਥਿੰਕ ਇਹ ਵੀ ਲੱਗਦਾ, ਮੈਂ ਪਰਸਪੈਕਟਿਵ ਦੇਖਿਆ ਕਿ ਬਹੁਤ ਵੂਮਨ ਨੂੰ ਟੀਚ ਕੀਤਾ ਜਾਂਦਾ ਕਿ ਯੂ ਡੋਂਟ ਨੀਡ ਮੈਨ। ਆਈ ਥਿੰਕ ਉੱਥੇ ਜਿਹੜੀ ਰਿਲੇਸ਼ਨਸ਼ਿਪ ਦੇ ਇਸ਼ੂਜ਼ ਆਏ ਨੇ, ਅਤੇ ਉਹ ਆਈ ਥਿੰਕ ਉਹਦੇ ਨਾਲ ਬਹੁਤ ਜ਼ਿਆਦਾ ਰਿਲੇਸ਼ਨਸ਼ਿਪ ਦੇ ਇਸ਼ੂ ਵਧੇ ਨੇ ਇਹ ਚੀਜ਼ ਕਰਕੇ। ਬਿਕੋਜ਼ ਆਈ ਥਿੰਕ ਜੇ ਤੁਸੀਂ ਇੱਦਾਂ ਦੀ ਵੂਮਨ ਇੰਪਾਵਰਮੈਂਟ ਟੀਚ ਕਰੋਗੇ ਨਾ, ਤਾਂ ਉਹਦੇ ਨਾਲ ਕਦੇ ਵੀ ਤੁਸੀਂ ਵਿਆਹ ਵੀ ਘੱਟ ਜਾਣਗੇ ਮੈਨੂੰ ਲੱਗਦਾ ਹੁਣ, ਜੋ ਮੈਨੂੰ ਸਿਚੁਏਸ਼ਨ ਲੱਗਦੀ ਹੈ, ਸਿੱਧੇ ਸ਼ਬਦਾਂ 'ਚ ਗੱਲ ਕਰਾਂ ਮੈਂ। ਅਤੇ ਉਹ ਆਈ ਥਿੰਕ ਇੱਕ ਨਾ ਇਕੱਠੇ ਫੈਮਿਲੀ ਬਿਨਾਂ ਆਈ ਥਿੰਕ ਦਿਸ ਨੋ ਲਾਈਫ। ਤੁਸੀਂ ਹੋਰ ਜਿਹੜੀ ਮਰਜ਼ੀ ਮਟੀਰੀਅਲਿਸਟਿਕ ਚੀਜ਼ਾਂ ਦੀ ਗੱਲ ਕਰ ਲਓ, ਕੁਛ ਵੀ ਗੱਲ ਕਰ ਲਓ ਨਾ, ਉਨੀ ਖੁਸ਼ੀ ਨਹੀਂ ਹੋ ਸਕਦੀ ਜਿੰਨੀ ਤੁਸੀਂ ਫੈਮਿਲੀ ਦੇ ਵਿੱਚ ਲੈ ਸਕਦੇ ਹੋ। It's a choice. It's a choice that anyone can make. But we are not to decide ਕਿ ਕਿਹੜੀ ਚੋਇਸ ਸਹੀ ਹੈ ਅਤੇ ਕਿਹੜੀ ਚੋਇਸ ਗਲਤ ਆ। ਅਸੀਂ ਨਹੀਂ ਡਿਸਾਈਡ ਕਰ ਸਕਦੇ ਉਹ ਚੀਜ਼, ਨਾ ਮੈਂ ਕਰ ਸਕਦੀ ਹਾਂ ਨਾ ਤੁਸੀਂ ਕਰ ਸਕਦੇ ਹੋ। It's beside the gender inequality, but it's a choice that everyone gets to make. ਤੁਸੀਂ ਚੂਜ਼ ਕਰ ਸਕਦੇ ਹੋ ਜੋ ਤੁਸੀਂ ਕਰਨਾ ਚਾਹੁੰਦੇ ਹੋ, ਮੈਂ ਚੂਜ਼ ਕਰ ਸਕਦੀ ਹਾਂ ਜੋ ਮੈਂ ਕਰਨਾ ਚਾਹੁੰਦੀ ਹਾਂ, ਪਰ ਪ੍ਰੈਸ਼ਰ ਨਹੀਂ ਹੋਣਾ ਚਾਹੀਦਾ। ਸੋ ਐਂਡ ਆਫ ਦਾ ਡੇ ਉਹੀ ਗੱਲ, ਹਾਂ, ਪ੍ਰੈਸ਼ਰ ਨਹੀਂ ਹੋਣਾ ਚਾਹੀਦਾ ਕਿਸੇ ਆਊਟਸਾਈਡ ਮੂਵਮੈਂਟ ਦਾ। ਉਹਨੂੰ ਐਜ਼ ਅ ਅਵੇਅਰਨੈਸ ਯੂਜ਼ ਕਰ ਸਕਦੇ ਹਾਂ। ਓਬਵੀਅਸਲੀ ਜੇ ਤੁਸੀਂ ਇੰਪਾਵਰਡ ਨਹੀਂ ਹੋ ਜਾਂ ਜੇ ਤੁਸੀਂ ਯੂ ਆਰ ਗੋਇੰਗ ਥਰੂ ਹੈਲ ਜਾਂ ਇੱਦਾਂ ਦੀ ਕੋਈ ਸਿਚੁਏਸ਼ਨ, ਓਬਵੀਅਸਲੀ ਉਹ ਸਪੋਰਟ ਸਰਵਿਸਿਜ਼ ਨੂੰ ਯੂਜ਼ ਕਰੋ ਆਓ। ਬਟ ਇਫ ਯੂ ਫੀਲ ਕਿ ਹਾਂ ਆਮ ਆਲਰੇਡੀ ਮੇਕਿੰਗ ਡਿਸੀਜਨ, ਮੈਂ ਆਪਣੇ ਡਿਸੀਜਨ ਇੰਡੀਵਿਜੂਅਲੀ ਬਣਾ ਰਹੀ ਹਾਂ ਅਤੇ ਮੇਰੇ ਡਿਸੀਜਨ ਨੂੰ ਕੋਈ ਇਫੈਕਟ ਨਹੀਂ ਕਰ ਰਿਹਾ ਜਾਂ ਕੋਈ ਪ੍ਰੈਸ਼ਰ ਨਹੀਂ ਪਾ ਰਿਹਾ, ਤਾਂ ਫਿਰ ਮੈਂ ਚਾਹੇ ਘਰੇ ਵੀ ਰਹਾਂ ਚਾਹੇ ਬਾਹਰ ਵੀ ਰਹਾਂ, ਦੈਟਸ ਫਾਈਨ, ਹੈ ਨਾ। ਇਹੀ ਚੀਜ਼ ਆ, ਚੋਇਸ 'ਤੇ ਆ ਗਈ ਗੱਲ। ਬਾਕੀ ਆਲਸੋ ਐਟ ਦ ਸੇਮ ਟਾਈਮ ਆਈ ਥਿੰਕ ਇਹ ਚੀਜ਼ ਦਾ ਨੈਰੇਟਿਵ ਬਹੁਤ ਚੇਂਜ ਕੀਤਾ ਜਾਂਦਾ ਜਦ ਤੁਸੀਂ ਹੁਣ ਇੱਕ ਕੋਈ ਯੰਗ ਵੂਮਨ ਆ ਨਾ, ਤਾਂ ਮੈਨ ਵੀ ਕਹਿ ਲਓ ਚਾਹੇ, ਅਤੇ ਉਹ ਕਿੱਦਾਂ ਦਾ ਕੰਟੈਂਟ ਦੇਖਦੇ ਨੇ। ਤੁਹਾਨੂੰ ਪਤਾ ਹਰੇਕ ਕੋਲੇ ਫੋਨ ਆ, ਕਮਰੇ 'ਚ ਬੈਠ ਕੇ ਆਪਦਾ ਦੇਖੀ ਜਾਂਦੇ ਨੇ, ਅਤੇ ਕਿੱਦਾਂ ਜਿਹੜਾ ਕੰਟੈਂਟ ਬਣਾਉਣ ਵਾਲਾ ਤੁਸੀਂ ਉਹਦੇ ਬਾਰੇ ਕਿਹੜਾ ਸੋਚਦਾ, ਬੰਦਾ ਸਿੱਧਾ ਹੀ ਬਿਲੀਵ ਕਰਦਾ, ਜਿਵੇਂ ਆਪਾਂ ਪਹਿਲਾਂ ਗੱਲ ਕਰਦੇ ਸੀਗੇ ਵੀ ਇਹ ਸਹੀ ਉਹ ਕਹਿ ਰਿਹਾ ਹੋਊਗਾ। ਸੋ ਉਹਦੇ ਨਾਲ ਕਿੰਨੀ ਮਿਸਲੀਡਿੰਗ ਇਨਫੋਰਮੇਸ਼ਨ ਜਾ ਰਹੀ ਆ, ਕਿੰਨਿਆਂ ਦਾ ਬ੍ਰੇਨ ਵਾਸ਼ ਕੀਤਾ ਜਾ ਰਿਹਾ, ਮੈਨੂੰ ਲੱਗਦਾ ਆਈ ਥਿੰਕ ਦਿਸ ਇਜ਼ ਅ ਮੈਸਿਵ ਪ੍ਰੋਬਲਮ। ਮੈਨੂੰ ਲੱਗਦਾ ਉਹਦੇ ਕਰਕੇ ਫਿਊਚਰ 'ਚ ਪਤਾ ਕੀ ਹੋਊਗਾ, ਕਿਉਂਕਿ ਇਨਫੋਰਮੇਸ਼ਨ ਅਸੀਂ ਦੇਖਦੇ ਰਹੇ ਹਾਂ, ਫੋਨ ਤਾਂ ਹੁਣ
ਇੱਕ 16 ਸਾਲਾਂ ਦੀ ਕੁੜੀ ਵੀ ਦੇਖ ਰਹੀ ਹੈ, 15 ਸਾਲਾਂ ਦੀ ਕੁੜੀ ਵੀ ਦੇਖ ਰਹੀ ਹੈ, ਹੈ ਨਾ, ਵੂਮਨ ਇੰਪਾਵਰਮੈਂਟ। ਹਾਲਾਂਕਿ ਮੇ ਬੀ ਸ਼ਾਇਦ ਉਹਨੂੰ ਉਹ ਚੀਜ਼ ਦੀ ਲੋੜ ਵੀ ਨਹੀਂ ਹੈਗੀ, ਹੈ ਨਾ, ਕਿ ਸ਼ੀ ਕੈਨ ਡੂ ਵਟ ਐਵਰ ਸ਼ੀ ਵਾਂਟ, ਉੱਦਾਂ ਦੀ ਫੈਮਿਲੀ 'ਚ ਬਰੋਟ ਅਪ ਹੋਈ। ਪਰ ਉਹਦੇ ਕਰਕੇ ਮੈਨੂੰ ਲੱਗਦਾ ਕਿ ਉਹ ਇਨਫੋਰਮੇਸ਼ਨ ਨਾਲ ਉਹਦਾ ਫਿਊਚਰ ਇਫੈਕਟ ਹੋਊਗਾ, ਕਿ ਜੇ ਉਹ ਇੱਕ ਮੈਂ ਹਾਊਸ ਵਾਈਫ ਨਹੀਂ ਕਹਿਣਾ ਚਾਹੁੰਦਾ, ਕਿਉਂਕਿ ਹਾਊਸ ਵਾਈਫ ਵੀ ਅੱਜ ਕੱਲ੍ਹ ਇੱਕ ਵਰਡ ਇਹੋ ਜਿਹਾ ਹੋ ਗਿਆ ਕਿ ਨਹੀਂ, ਕਿਸੇ ਨੂੰ ਹਾਊਸ ਵਾਈਫ ਨਹੀਂ ਕਹਿ ਸਕਦੇ ਤੁਸੀਂ, ਹੈ ਨਾ। ਅਤੇ ਮਤਲਬ ਜੇ ਉਹ ਕੁੜੀ ਘਰੇ ਰਹਿ ਕੇ ਕੰਮ ਕਰਨ ਨੂੰ ਸਹੀ ਨਹੀਂ ਸਮਝੂਗੀ, ਕਿਉਂਕਿ ਉਹ ਜਿਹੜੀ ਇਨਫੋਰਮੇਸ਼ਨ ਜਾਂ ਉਹਨੂੰ ਜਿਹੜੀ ਟੀਚਿੰਗਸ ਇੰਟਰਨੈਟ 'ਤੇ ਮਿਲੀ, ਉਹ ਕਹੂਗੀ ਨਹੀਂ ਆਹ ਤਾਂ ਮੇਰੇ ਲਈ ਚੀਜ਼ ਬਣੀ ਨਹੀਂ ਹੈ। ਹਾਲਾਂਕਿ ਮੈਨੂੰ ਲੱਗਦਾ ਫਿਊਚਰ 'ਚ ਤੁਹਾਨੂੰ ਲੱਗਦਾ ਕਿ ਇਹੋ ਜਿਹੀ ਵੂਮਨ ਘੱਟ ਹੋਣਗੀਆਂ ਜਿਹੜੀਆਂ ਘਰ ਨੂੰ ਚੰਗੇ ਤਰੀਕੇ ਨਾਲ ਸੰਭਾਲ ਸਕਦੀਆਂ ਡਿਊ ਟੂ ਦਿਸ ਇਨਫੋਰਮੇਸ਼ਨ ਓਵਰਲੋਡ ਜਾਂ ਫੇਕ ਇਨਫੋਰਮੇਸ਼ਨ। I can't say that. ਪਰ ਮੈਨੂੰ ਲੱਗਦਾ ਇੱਦਾਂ ਦੀ ਜ਼ਰੂਰ ਵੂਮਨ ਹੋਣਗੀਆਂ that don't want a family. That's yeah. Because ਇੱਕ ਛੋਟੀ ਜਿਹੀ ਚੀਜ਼, ਇੱਕ common understanding ਜੋ ਇੱਕ relationship 'ਚ ਹੁੰਦੀ ਹੈ, I think it's being killed by this movement. And there's nothing wrong with women empowerment. It's just that it doesn't need to go this way. ਇੰਨਾ ਜ਼ਿਆਦਾ right wing ਹੋਣ ਦੀ ਲੋੜ ਨਹੀਂ ਹੈਗੀ। I think ਥੋੜ੍ਹਾ ਜਿਹਾ ਇੱਕ balance ਲੈ ਕੇ ਆਉਣ ਦੀ ਲੋੜ ਆ। ਅਤੇ definitely there's going to be some difficulties with relationship. There's going to be some difficulties with having a family. Just because ਉਹ pure understanding ਨਹੀਂ ਹੈਗੀ, rebelliousness create ਹੋ ਚੁੱਕੀ ਹੈ ਬਹੁਤ ਜ਼ਿਆਦਾ। They're very stubborn, they're very rebellious ਕਿ how dare you tell me। ਇਹ ਚੀਜ਼ ਮੈਨੂੰ ਲੱਗਦਾ ਹਰ ਮੂਵਮੈਂਟ ਦਾ ਇੱਕ ਡਿਸਐਡਵਾਂਟੇਜ ਕਹਿ ਲਓ ਜਾਂ ਇੱਕ ਉਹਦਾ ਰੈਜ਼ੀਡਿਊ ਕਹਿ ਲਓ। ਜੇ ਤੁਸੀਂ ਮੈਂ ਥੋੜ੍ਹਾ ਓਪਨਲੀ ਬੋਲ ਰਿਹਾ, ਬਲੈਕ ਲਾਈਵਸ ਮੈਟਰ ਜਾਂ LGBTQ ਜਾਂ ਵੀਗਨ ਲਾ ਲਓ ਜਾਂ ਵੂਮਨ ਐਮਪਾਵਰਮੈਂਟ ਲਾ ਲਓ, ਹਰ ਕਿਸੇ ਦਾ ਇੱਕ ਡਾਰਕ ਸਾਈਡ ਹੋਊਗੀ ਕਿ ਉਹ ਤੁਹਾਨੂੰ ਰਿਬੈਲੀਅਸ ਨੇਚਰ ਦੇਊਗੀ। ਜਿਹੜਾ ਪਰਪਸ ਹੋਊਗਾ ਨਾ ਕਿ ਹਾਂ ਆਹ ਕਰਨਾ, ਉਹਦੇ ਤੋਂ ਮੈਨੂੰ ਲੱਗਦਾ ਮੇ ਬੀ ਸ਼ਾਇਦ ਐਕਸਟਰਨਲ ਫੈਕਟਰ ਵੀ ਹੋ ਸਕਦੇ ਕਿ ਇਹ ਮੂਵਮੈਂਟ ਨੂੰ ਖਰਾਬ ਕਿੱਦਾਂ ਕਰਨਾ, ਅਸੀਂ ਇਹਦੇ 'ਚ ਇੱਦਾਂ ਦੇ ਬੰਦੇ ਪਾ ਦਿੰਦੇ ਹਾਂ ਤਾਂ ਕਿ ਇਹਨਾਂ ਨੂੰ ਲੋਕ ਇਹਨਾਂ ਨੂੰ ਕਹਿਣਾ ਅੱਛਾ ਹਾਂ ਵੀਗਨ ਲੋਕਾਂ ਨੂੰ ਅਸੀਂ ਲਾਈਕ ਨਹੀਂ ਕਰਦੇ। ਕਿਉਂ ਨਹੀਂ ਲਾਈਕ ਕਰਦੇ? ਕਿਉਂਕਿ ਉਹ ਰੋਜ਼ ਰੈਸਟੋਰੈਂਟ 'ਚ ਜਾ ਕੇ ਇੱਦਾਂ ਖਲਾਰਾ ਪਾਉਂਦੇ ਨੇ ਮੀਟ ਵਾਲਿਆਂ 'ਚ ਇੱਦਾਂ, ਹੈ ਨਾ। ਮਤਲਬ ਉਹ ਪਰਪਸ ਜਿਹੜਾ ਉਹ ਖਰਾਬ ਕਰ ਰਹੇ ਹਰ ਕਿਸੇ, ਮੇ ਬੀ ਸ਼ਾਇਦ ਇੰਟਰਨਲੀ ਉਹੀ ਲੋਕ ਖਰਾਬ ਕਰ ਰਹੇ ਜਾਂ ਐਕਸਟਰਨਲੀ ਕਰ ਰਹੇ, ਪਰ ਹਰ ਕਿਸੇ ਮੂਵਮੈਂਟ ਦੀ ਇੱਕ ਕਹਿ ਲਓ ਡਾਰਕ ਸਾਈਡ ਬਣ ਹੀ ਜਾਂਦੀ ਹੈ, ਇਵੈਂਚੁਅਲੀ ਨੈਚੁਰਲੀ ਹੋ ਜਾਂਦਾ। ਮੈਨੂੰ ਲੱਗਦਾ ਇਹ ਚੀਜ਼ ਨਾ ਇੱਕ ਔਨਗੋਇੰਗ ਇਸ਼ੂ ਆ, ਇਕੁਐਲਿਟੀ ਕਹਿ ਲਓ। ਮਤਲਬ ਇਹ ਹਮੇਸ਼ਾ ਚੱਲਦੇ ਹੀ ਰਹਿਣਾ, ਤੁਸੀਂ 100% ਕਦੇ ਬੈਲੈਂਸ ਨਹੀਂ ਪਹੁੰਚਾ ਸਕਦੇ ਇਹ ਚੀਜ਼ ਨੂੰ। ਮਤਲਬ ਵਰਲਡ ਦੇ ਵਿੱਚ ਇਹ ਚੀਜ਼ਾਂ ਚੱਲਦੀਆਂ ਰਹਿਣਗੀਆਂ। Well, I have to be honest, I haven't always been thinking this way. ਮੈਂ ਹਮੇਸ਼ਾ ਤਾਂ ਇੱਦਾਂ ਨਹੀਂ ਸੀਗੀ। ਮੈਨੂੰ ਲੱਗਦਾ ਸੀਗਾ when I was growing up, and ਉਦੋਂ ਤਾਂ ਵੀ ਇੰਨਾ ਵੀ ਇਨਫਲੂਐਂਸ ਨਹੀਂ ਸੀਗਾ ਸੋਸ਼ਲ ਮੀਡੀਆ ਦਾ, ਪਰ ਮੈਂ ਵੀ ਇੱਦਾਂ ਹੀ ਬਿਲੀਵ ਕਰਦੀ ਸੀ। I used to believe ਕਿ it's all about women equality and it's all about that. But ਜਿੱਦਾਂ ਮੈਂ ਵੱਡੀ ਹੋਈ, the people that I've grown up with, the people that I've had beside me over the past few years, I think I've learned this, that I think it's a bit too much. ਕਿਉਂਕਿ ਸਾਰੇ ਤੁਹਾਨੂੰ ਚਾਹੁੰਦੇ ਆ ਸਕਸੈਸਫੁਲ ਵੇਖਣਾ, they do, and no one wants to pull you back, ਕੋਈ ਨਹੀਂ pull back ਕਰਨ ਦੀ ਕੋਸ਼ਿਸ਼ ਕਰ। ਪਰ I'm not going to categorize it ਕਿ ਸਾਰਿਆਂ ਵਾਸਤੇ ਲਾਈਫ ਇੰਨੀ ਸੌਖੀ ਹੁੰਦੀ ਹੈ। There are men out there that are toxic, there are women out there that are toxic. It's the same way ਕਿ when we talk about domestic violence, what do we think of immediately? A woman who's being hurt by a man. Yeah. But if you look at the figures, 1 in every 6 men has experienced some sort of domestic violence in their life, and it's from their counterpart. Now when are we going to start thinking about them? And when are we going to believe them? ਮੈਨੂੰ ਲੱਗਦਾ ਜਦੋਂ ਵੂਮਨ ਐਮਪਾਵਰਮੈਂਟ ਬਹੁਤ ਦੂਰ ਚੱਲ ਜਾਏਗੀ ਨਾ, ਫਿਰ ਸੋਚਣਗੇ ਨਹੀਂ ਥੋੜਾ ਪਿੱਛੇ ਲੈ ਆਓ, ਮੈਨੂੰ ਵੀ ਨਾਲ ਲੈ ਜਾਓ। ਦੇਖੋ ਆਈ ਥਿੰਕ ਸਾਰਿਆਂ ਦੇ ਫਾਦਰ ਆਈ ਥਿੰਕ ਬਹੁਤ ਇੰਪੋਰਟੈਂਟ ਐਗਜ਼ਾਮਪਲ ਨੇ ਆਈ ਥਿੰਕ ਸਾਰਿਆਂ ਲਈ। ਅਤੇ ਆਈ ਥਿੰਕ ਯੋਰ ਫਾਦਰ ਇਜ਼ ਅ ਗ੍ਰੇਟ ਐਗਜ਼ਾਮਪਲ ਕਿ ਉਹਨਾਂ ਨੇ ਤੁਹਾਨੂੰ ਕਿੰਨਾ ਸਪੋਰਟ ਕੀਤਾ ਜੋ ਵੀ ਤੁਹਾਡਾ ਡਰੀਮ ਸੀਗਾ ਉਹਨੂੰ ਅਚੀਵ ਕਰਨ ਲਈ। ਪਰ ਫਿਰ ਵੀ ਮੈਨੂੰ ਇਹ ਲੱਗਦਾ ਵੀ ਆਈ ਥਿੰਕ ਕਾਫੀ ਮੈਨ ਫੈਮਿਨਿਜ਼ਮ ਦੇ ਮਤਲਬ ਐਨਮੀ ਕੰਸੀਡਰ ਕੀਤੇ ਜਾਂਦੇ ਨੇ। ਆਈ ਥਿੰਕ ਹੁਣ ਬਹੁਤ ਚੇਂਜ ਹੋਇਆ ਇਸ ਚੀਜ਼ ਨੂੰ ਲੈ ਕੇ। ਅ ਲੋਟ ਮੋਰ fathers are more accepting, ਪਰ ਮੈਨੂੰ ਤਾਂ ਲੱਗਦਾ ਕਿ they were a bit worried about their daughters going away. They're being protective. ਤੇ ਉਹ ਟਾਈਮ ਲੈਣਾ ਪੈਂਦਾ ਉਹਨਾਂ ਨੂੰ ਸਮਝਾਉਣ ਵਾਸਤੇ ਕਿ this is what I would like to do with my life and I would like you to support me during this. ਤਾਂ ਉਹ ਇੱਕ ਉਹਨਾਂ ਨੂੰ ਸਮਝ ਨਹੀਂ ਹੈਗੀ, ਉਹਨਾਂ ਨੇ ਉਹ ਸਮਝਿਆ, ਉਹਨਾਂ ਨੇ ਆਪਣੀ ਜਨਰੇਸ਼ਨ 'ਚ ਉਹ ਚੀਜ਼ ਦੇਖੀ ਨਹੀਂ ਹੋਈ। ਕਲੀਅਰ ਕਮਿਊਨੀਕੇਸ਼ਨ ਚਾਹੀਦੀ ਹੈ। ਉੱਥੇ ਬੈਠ ਕੇ ਉਹਨਾਂ ਨੂੰ ਦੱਸਣਾ। when I had that conversation, I sat everyone down at the table, ਤੇ
I had this conversation, and that was my first conversation where I said, this is what I would like to do. मैं बाहर जाना चाहनी हाँ, ਤੁਸੀਂ ਮੈਨੂੰ support ਕਰੋਗੇ? And I was one of those lucky ones where my dad didn't say no. He didn't, but I do know the ones ਜਿਹਨਾਂ ਦੇ dad supportive ਨਹੀਂ ਮੈਂ ਹੁੰਦੇ. ਜਿੱਦਾਂ ਆਹ ਵਾਲੀ ਕੰਟਰੀ 'ਚ ਆਪਾਂ ਦੇਖਦੇ ਹਾਂ ਮੋਸਟਲੀ, ਤੁਸੀਂ ਕਮਿਊਨਿਟੀ ਸੈਂਟਰ ਚਲੋ ਜਾਓ, ਤੇ ਆਪਾਂ ਪਹਿਲਾਂ ਵੀ ਗੱਲ ਕਰਦੇ ਸੀ ਕਿ ਫਾਦਰ ਆਪਣੇ ਬੱਚਿਆਂ ਨੂੰ ਰਿਗਾਰਡਲੈਸ ਕਿ ਉਹ ਕੁੜੀ ਆ ਜਾਂ ਮੁੰਡਾ, ਉਹਨੂੰ ਲੈ ਕੇ ਆਉਣਗੇ ਐਕਟੀਵਿਟੀਜ਼ ਕਰਨ ਵਾਸਤੇ, ਸਵਿਮਿੰਗ ਸਿਖਾਉਣ ਵਾਸਤੇ, ਕੁਛ ਵੀ। ਪਰ ਮੈਨੂੰ ਲੱਗਦਾ ਕਿ ਜੇ ਫਾਦਰ ਚਾਹੁੰਦਾ ਕਿ ਉਹ ਕੁੜੀ ਉਹ ਕੰਮ ਵੀ ਕਰੇ ਜਿਹੜਾ ਮੁੰਡਾ ਕਰ ਰਿਹਾ, ਤੇ ਫਿਰ ਮੈਨੂੰ ਲੱਗਦਾ ਨਹੀਂ ਕਿ ਇੱਕ ਮੇਲ ਫਿਗਰ ਨੂੰ ਮੰਨਣਾ ਚਾਹੀਦਾ ਇੱਦਾਂ ਕਿ ਉਹ ਐਨੀਮੀ ਆ ਫੈਮਿਨਿਜ਼ਮ ਦਾ, ਹੈ ਨਾ, ਮਤਲਬ ਵੂਮਨ ਐਮਪਾਵਰਮੈਂਟ ਦਾ। ਤੁਸੀਂ ਕੈਟੇਗਰਾਈਜ਼ ਨਹੀਂ ਕਰ ਸਕਦੇ ਨਾ, ਉਹ men are not our enemies. ਸਾਰੀਆਂ ਉਂਗਲਾਂ ਸੇਮ ਨਹੀਂ ਹੁੰਦੀਆਂ, ਸਾਰੀਆਂ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ, ਤੇ ਸਾਰੇ men ਇੱਦਾਂ ਦੇ ਨਹੀਂ ਹੈਗੇ, ਹੋਣਗੇ, ਪਰ ਅਸੀਂ ਸੁਣਦੇ ਹੀ ਉਹਨਾਂ ਬਾਰੇ ਹਾਂ, ਅਸੀਂ ਸੁਣਦੇ ਹੀ ਹਾਂ, ਅਸੀਂ ਇਹੀ ਬਿਲੀਵ ਕਰਦੇ ਹਾਂ ਕਿ ਆਉਂਦੀਆਂ ਵੀਡੀਓ ਉਹਨਾਂ ਦੀਆਂ ਆਉਂਦੀਆਂ ਨੇ, ਦੂਜੀ ਆਉਣਗੀ ਉਹ ਵਾਇਰਲ ਨਹੀਂ ਹੋਣਗੀ, ਉਹ ਵਾਇਰਲ ਨਹੀਂ ਹੁੰਦੀਆਂ, ਇਹੀ ਚੱਕਰ, ਜਾਂ ਫਿਰ ਨਾ ਥੱਲੇ ਕੰਟਰੋਵਰਸੀ ਬਹੁਤ ਜ਼ਿਆਦਾ ਹੋਊਗੀ। ਐਪਰੀਸ਼ੀਏਟ ਕਰਨ ਵਾਲੇ ਲੋਕੀ ਘੱਟ ਹੁੰਦੇ ਆ, ਤੇ ਨੈਗੇਟਿਵ ਫੀਡਬੈਕ ਦੇਣ ਵਾਲੇ ਲੋਕੀ ਜ਼ਿਆਦਾ ਹੁੰਦੇ, ਹਮੇਸ਼ਾ ਹੁੰਦਾ। ਉਹ ਤਾਂ ਮਤਲਬ ਕੋਈ ਵੀ ਕਿਸੇ ਵੀ ਕਿਸਮ ਦਾ ਡਰਾਮਾ ਤੁਹਾਨੂੰ ਪਤਾ ਵੱਧ ਚੱਲਦਾ। ਹਾਂਜੀ, ਮੈਂ ਤੁਹਾਨੂੰ ਸਾਡੇ ਪੋਡਕਾਸਟ ਦੀ ਗੱਲ ਦੱਸ ਦਿੰਦਾ ਤੁਹਾਨੂੰ, ਜਿਹੜੀਆਂ ਸਾਡੀਆਂ ਵੀਡੀਓਜ਼ ਮੋਸਟ ਵਾਇਰਲ ਹੋਈਆਂ ਨਾ, ਉਹ ਇਸ ਕਰਕੇ ਹੋਈਆਂ ਕਿਉਂਕਿ ਉਹਦੇ ਥੱਲੇ ਨੈਗੇਟਿਵ ਕਮੈਂਟਿੰਗ ਸ਼ੁਰੂ ਹੋ ਗਈ, ਐਂਡ ਦੈਨ ਲੋਕੀ ਨੈਗੇਟਿਵ ਕਮੈਂਟ ਕਰਦੇ ਕਾਫੀ ਚਲ ਹੋ ਗਏ, ਬਾਹਲੀ ਲੜਾਈ। ਫਿਰ ਮੈਂ ਸੋਚਿਆ ਯਾਰ ਕਦੀ ਦੁਨੀਆ ਇੱਦਾਂ ਦੀ ਵੀ ਬਣੂਗੀ ਕਿ ਹਾਂ ਐਪਰੀਸੀਏਸ਼ਨ ਸ਼ੁਰੂ ਹੋ ਜਾਏ ਤੇ ਲੋਕੀ ਐਪਰੀਸ਼ੀਏਟ ਕਰਦੇ ਵੀਡੀਓ ਵਾਇਰਲ ਹੋ ਜਾਏ, ਪਰ ਮੈਨੂੰ ਲੱਗਦਾ ਨਹੀਂ, ਇਹ ਕਾਫੀ ਜ਼ਿਆਦਾ ਨਾ ਇਟਸ ਹਿਊਮਨ ਨੇਚਰ ਕਿ ਇੱਦਾਂ ਇਹ ਹੋਣਾ ਹੀ, ਜੋ ਗਲਤ ਗੱਲ ਹੋਊਗੀ ਉਹ ਅਸੀਂ ਜ਼ਿਆਦਾ ਸੁਣਾਂਗੇ, ਜੋ ਸਹੀ ਸ਼ਾਇਦ ਇਹ ਵਾਲੀ ਵੀਡੀਓ ਤੇ ਵੀ ਐਵੇਂ ਹੋ ਜਾਏ। ਨਹੀਂ, ਇਹਦੇ 'ਚ ਤੇ ਮੈਨੂੰ ਲੱਗਦਾ ਨਹੀਂ ਆਪਾਂ ਇਦਾਂ ਦੀ ਗੱਲ ਕਰੀ ਨਹੀਂ, ਪਰ ਹੋ ਵੀ ਸਕਦਾ। may have offended some people, some females. ਮੇਰਾ ਕੋਈ ਭਰੋਸਾ ਨਹੀਂ, ਮੇਰੇ ਪਤਾ ਨਹੀਂ ਕਿਹਾ ਗਿਆ ਹੋਵੇ, ਕੀ ਪਤਾ। ਸਹੀ ਗੱਲ ਸਹੀ ਆ। ਨਹੀਂ ਵਧੀਆ, ਪਰ ਆਪਾਂ ਪੁਰਾਣੇ ਟਾਈਮ ਦੀ, ਪਹਿਲਾਂ ਪੰਜਾਬ ਦੀ ਗੱਲ ਕੀਤੀ ਹੈ ਨਾ, ਜਿਸ ਤਰ੍ਹਾਂ ਪੁਰਾਣੇ ਟਾਈਮ 'ਚ ਸੀਗਾ ਕਿ ਆਪਾਂ ਗੱਲ ਕੀਤੀ ਕਿ ਵੂਮਨ ਨਹੀਂ ਸੀ ਚਾਹੁੰਦੀ ਕਿ ਮੈਂ ਬਾਹਰ ਜਾਵਾਂ ਕੰਮ ਕਰਾਂ ਜਾਂ ਘਰ ਸੰਭਾਲ ਕੇ ਖੁਸ਼ ਸੀਗੀ, ਪਰ ਅੱਜ ਕੱਲ੍ਹ ਦੇਖਿਆ ਕਿ ਜਿਹੜੀ ਰੀਅਲ ਵਿਕਟਮ ਨੇ ਉਸ ਡੋਮੈਸਟਿਕ ਅਬਿਊਜ਼ ਦੇ, ਜਿੱਦਾਂ ਇੱਕ ਜਿਹੜੀ ਫੀਮੇਲ ਹੈ ਜਿਹੜੀ ਸਵੇਰੇ 4 ਵਜੇ ਉੱਠ ਕੇ ਆਪਣਾ ਬੱਚਿਆਂ ਨੂੰ ਸਾਂਭ ਰਹੀ ਆ, ਬੱਚਿਆਂ ਨੂੰ ਸਕੂਲੇ ਭੇਜ ਰਹੀ ਆ, ਜਾਂ ਉਹਨਾਂ ਨੂੰ ਬ੍ਰੇਕਫਾਸਟ ਬਣਾ ਕੇ ਦੇ ਰਹੀ ਹੈ, ਫਿਰ ਘਰ ਦੀ ਸਫਾਈ ਕਰ ਰਹੀ ਆ ਪੰਜਾਬ ਦੇ ਵਿੱਚ, ਅਤੇ ਬਾਅਦ 'ਚ ਸਾਰਿਆਂ ਨੂੰ ਰੋਟੀ ਬਣਾ ਕੇ ਦੇ ਰਹੀ ਆ, ਫਿਰ ਰਾਤ ਨੂੰ ਫਿਰ ਉਹਦਾ ਘਰ ਵਾਲਾ ਜਿਹੜਾ ਸ਼ਰਾਬ ਪੀ ਕੇ ਆਉਂਦਾ, ਅਤੇ ਫਿਰ ਉਹ ਡੋਮੈਸਟਿਕ ਵਾਇਲੈਂਸ ਦਾ ਅਬਿਊਜ਼ ਵੀ ਓਬਵੀਅਸਲੀ ਕੁੱਟ ਪੈਂਦੀ ਉਹਨੂੰ ਜਿਸ ਤਰ੍ਹਾਂ ਵੀ, ਅਤੇ ਉਹਨੂੰ ਵੀ ਉਹ ਸਵਾ ਕੇ ਫਿਰ ਇਸ ਵਕਤ ਅਗਲੇ ਦਿਨ 4 ਵਜੇ ਉੱਠ ਰਹੀ ਹੈ। ਮੈਨੂੰ ਲੱਗਦਾ ਉੱਥੇ ਲੋੜ ਸੀਗੀ ਵੂਮਨ ਐਮਪਾਵਰਮੈਂਟ ਦੀ, ਜਿਹੜੀਆਂ ਕੁੜੀਆਂ ਆਲਰੇਡੀ ਐਮਪਾਵਰਡ ਹੋ ਗਈਆਂ, ਉਹ ਉਹਨੂੰ ਕਹਿ ਲਓ ਕਿ ਮੈਨੂੰ ਲੱਗਦਾ ਕਿ ਉਹਨਾਂ ਕੋਲ ਆਲਰੇਡੀ ਉਹ ਕੰਟੈਂਟ ਪਿਆ ਹੋਇਆ ਵੂਮਨ ਐਮਪਾਵਰਮੈਂਟ ਦਾ, ਤਾਂ ਉਹਨੂੰ ਹੋਰ ਦੇਖ ਰਹੀਆਂ ਕਿ ਹੋਰ ਵਿੱਚ ਇਸ ਡੱਬੇ 'ਚ ਕੀ ਹੈ, ਕਿ ਹੋਰ ਕੱਢ ਕੇ ਦੇਖੀਏ, ਪਰ ਜਿਹੜੇ ਵਿਕਟਮ ਸੀਗੇ ਹੈ ਨਾ, ਉਹਨਾਂ ਤੱਕ ਉਹ ਪਹੁੰਚ ਨਹੀਂ ਰਹੇ। ਹਾਂ, ਮਤਲਬ ਮੇ ਬੀ ਸ਼ਾਇਦ ਉਹ ਫੋਨ 'ਤੇ ਉਹ ਵੀਡੀਓ ਦੇਖਣ ਹੀ ਨਾ ਜਿਹੜੀ ਤੁਸੀਂ ਬਣਾ ਰਹੇ ਹੋ ਵੂਮਨ ਐਮਪਾਵਰਮੈਂਟ ਦੀ, ਹੈ ਨਾ। I think domestic violence, any sort of it, physical, emotional, and any sort of manipulation, toxic behaviors, they're never acceptable. ਭਾਵੇਂ ਉਹ ਮੈਨ ਹੋਣ, ਭਾਵੇਂ ਉਹ ਫੀਮੇਲ ਹੋਵੇ, it's never acceptable. ਪਰ ਜਦੋਂ ਅਸੀਂ ਪੁਰਾਣੇ ਜ਼ਮਾਨੇ 'ਚ ਜਾਂਦੇ ਹਾਂ, ਜਾਂ ਅੱਜ ਵੀ ਪੰਜਾਬ ਦੇ ਇੱਦਾਂ ਦੇ ਏਰੀਆਜ਼ 'ਚ ਜਾਂਦੇ ਹਾਂ ਜਿੱਥੇ ਸਭ ਕੁਛ ਹੁੰਦਾ ਪਿਆ, I think that for some reason those women are still happy being there. ਉਹਨਾਂ ਦਾ ਲਾਈਫ ਦਾ ਪਰਪਸ ਹੈ ਆਪਣੀ ਫੈਮਿਲੀ ਨੂੰ ਜੋੜ ਕੇ ਰੱਖਣਾ। ਇਹ ਗੱਲ ਸਹੀ ਆ। ਉਹਨਾਂ ਦਾ ਆਪਾਂ ਕਹਿੰਦੇ ਨਾ ਇੱਕ ਲਾਈਫ ਦਾ ਪਰਪਸ ਹੋਣਾ ਬਹੁਤ ਜ਼ਰੂਰੀ ਆ। ਮੈਨੂੰ ਲੱਗਦਾ ਕਿ ਉਹਨਾਂ ਦਾ ਪਰਪਸ ਆਪਣੀ ਫੈਮਿਲੀ ਨੂੰ ਜੋੜ ਕੇ ਰੱਖਣਾ। ਬਟ ਇਟਸ ਆਲਸੋ ਮਤਲਬ ਇਹ ਚੀਜ਼ ਨਾ ਤੁਹਾਡੀ ਗੱਲ ਸਹੀ ਆ, ਪਰ ਐਟ ਦ ਸੇਮ ਟਾਈਮ ਜਦ ਵੂਮਨ ਕੋਲੇ ਜਾਂ ਮੈਨ ਕੋਲੇ ਆਪਸ਼ਨ ਆ ਜਾਂਦੀ ਆ, ਜਿਵੇਂ ਹੁਣ ਮੈਂ ਇੱਦਾਂ ਦੀ ਕੰਟਰੀ 'ਚ ਗੱਲ ਕਰਾਂ ਜਿੱਥੇ ਆਪਸ਼ਨ ਆ ਤੁਹਾਡੇ ਕੋਲ, ਤੁਸੀਂ ਬੰਦਾ ਕਹਿੰਦਾ ਮੈਂ ਮਿੰਟ 'ਚ ਛੱਡ ਕੇ ਉਹ ਜਾਊਂਗੀ ਅਤੇ ਪਲੱਸ ਮੈਂ ਆਪਦਾ ਘਰ ਲੈ ਸਕਦੀ ਹਾਂ, ਮਤਲਬ ਮੈਂ ਵੈਸੇ ਸਿੱਧੇ ਤਰੀਕੇ ਨਾਲ ਗੱਲ ਕਰ ਰਿਹਾ, ਅਤੇ ਇੱਥੇ ਮੈਂ ਆਪ ਅਰਨ ਕਰ ਸਕਦੀ ਹਾਂ, ਲੋਨ ਮੈਨੂੰ ਮਿਲ ਜੂਗਾ। ਜਿੱਥੇ ਤੁਹਾਨੂੰ ਇਹ ਆਪਸ਼ਨ ਮਿਲ ਗਈ ਫਿਰ ਤੁਸੀਂ ਮਤਲਬ ਕਈ ਵਾਰੀ ਇੱਦਾਂ ਦਾ ਸੋਚਦੇ ਨਹੀਂ ਹੈਗੇ, ਮੈਂ ਜੋੜ ਕੇ ਰੱਖੂੰ। But it's okay to have that option. It's okay to have that option. Why is he behaving? ਅਗਰ if you're talking about a man ਮਤਲਬ ਉਹ ਗਲਤ ਗੱਲ ਆ, ਡੈਫੀਨਿਟਲੀ ਕੰਪਲੀਟਲੀ ਗਲਤ ਗੱਲ ਆ, ਉਹ ਤਾਂ 100% ਗਲਤ ਆ। ਤਾਂ ਫਿਰ ਮੈਨੂੰ ਲੱਗਦਾ ਕਿ ਉਹ ਉੱਥੇ ਵੂਮਨ ਐਮਪਾਵਰਮੈਂਟ ਕੰਮ ਆਉਣੀ ਚਾਹੀਦੀ ਹੈ, ਉੱਥੇ ਤੱਕ ਸਾਨੂੰ ਪਹੁੰਚਣਾ ਚਾਹੀਦਾ। ਵੀ ਸ਼ੁੱਡ ਰੀਚ ਦੋਜ਼ ਫੀਮੇਲਸ, ਵੀ ਕੈਨ ਗਿਵ them again a choice ਕਿ ਇਹ ਤੁਹਾਡੇ ਕੋਲ ਆਪਸ਼ਨਸ ਅਵੇਲੇਬਲ ਨੇ।
ਜਾਂ ਉਹਨਾਂ ਨਾਲ ਗੱਲ ਕਰਕੇ ਉਹਨਾਂ ਦੀ ਸਟੋਰੀਜ਼ ਨੂੰ ਸਮਝਣਾ, ਉਹਨਾਂ ਨੂੰ ਗੱਲਾਂ 'ਚ ਦੱਸਣਾ ਕਿ ਤੁਹਾਡੇ ਕੋਲ ਆਹ ਵੀ ਆਪਸ਼ਨ ਹੈ। ਪਰ ਐਟ ਦੀ ਐਂਡ ਆਫ ਦ ਡੇ ਅਗਰ ਉਹ ਚੂਜ਼ ਕਰਦੀ ਹੈ ਆਪਣੇ ਘਰ ਨੂੰ ਸਾਂਭ ਕੇ ਰੱਖਣ ਨੂੰ, ਕਿ ਉਹਦੇ 'ਚ ਕੁਝ ਗਲਤ ਆ? ਉਹਦੀ ਚੋਇਸ ਆ। ਪਰ ਉਹ ਸੌਰੀ ਮੈਂ ਤੁਹਾਡੀ ਗੱਲ ਵਿੱਚ ਕਰ ਰਿਹਾ, ਮੈਂ ਥੋੜ੍ਹਾ ਉਹਨੂੰ ਐਕਸਪਲੇਨ ਕਰਾਂ ਕਿ ਜਦੋਂ ਇੱਦਾਂ ਦੀਆਂ ਆਪਸ਼ਨਸ ਟੂ ਈਜ਼ੀ ਹੋ ਜਾਂਦੀਆਂ ਨਾ, ਉਦੋਂ ਅਸੀਂ ਵਰਕ ਅਰਾਊਂਡ ਨਹੀਂ ਕਰਦੇ, ਮਤਲਬ ਥੋੜ੍ਹਾ ਬਫਰ ਹੁੰਦਾ ਕਿ ਹਾਂ ਲੈਟਸ ਟੇਕ ਸਮ ਟਾਈਮ ਐਂਡ ਕਮ ਬੈਕ ਐਂਡ ਹਾਂ ਆਪਾਂ ਇਹਦੇ ਬਾਰੇ ਗੱਲ ਕਰਾਂਗੇ। ਕਈ ਵਾਰੀ ਟੂ ਮੱਚ ਇੰਪਲਸਿਵਲੀ ਅਸੀਂ ਲੀਵ ਕਰ ਜਾਂਦੇ ਹਾਂ, ਉਹ ਮੈਨੂੰ ਲੱਗਦਾ ਗਲਤ ਆ। ਹਾਂ ਪਰ ਜਿੱਥੇ ਬਹੁਤ ਟੌਕਸਿਕ ਹੋ ਗਿਆ ਮਾਹੌਲ, ਦੈਟਸ ਡਿਫਰੈਂਟ। ਮੇਰਾ ਕਹਿਣ ਦਾ ਮਤਲਬ ਸੀ ਜਿੱਥੇ ਤੁਹਾਡੇ ਕੋਲ ਆਪਸ਼ਨ ਆ, ਤੁਸੀਂ ਇੱਕਦਮ ਡਿਸੀਜ਼ਨ ਲੈ ਲਿਆ ਪਰ ਮੇ ਬੀ ਤੁਸੀਂ ਬਾਅਦ 'ਚੋਂ ਪਛਤਾਵੋ ਵੀ ਤੁਸੀਂ ਗਲਤ ਡਿਸੀਜ਼ਨ ਲੈ ਲਿਆ, ਤਾਂ ਉੱਥੇ ਤੁਸੀਂ ਪਿੱਛੇ ਮੁੜਨਾ ਕਈ ਵਾਰੀ ਔਖਾ ਹੋ ਜਾਂਦਾ, ਬਹੁਤ ਔਖਾ ਹੋ ਜਾਂਦਾ, ਬਿਕਾਜ਼ ਯੂ ਆਲਰੇਡੀ ਹਰਟ ਸਮਵਨ। ਤੁਸੀਂ ਇੱਕ ਬੰਦੇ ਦੇ ਸੈਂਟੀਮੈਂਟਸ ਨਾਲ ਪਲੇ ਕਰ ਰਹੇ ਹੋ ਨਾ। ਸੋ ਆਈ ਥਿੰਕ ਅੱਜ ਕੱਲ੍ਹ ਰਿਲੇਸ਼ਨਸ਼ਿਪਸ ਬਹੁਤ ਜ਼ਿਆਦਾ ਫਰੈਜਾਈਲ ਹੋ ਚੁੱਕੇ ਨੇ, ਬਹੁਤ ਜ਼ਿਆਦਾ। ਇੱਕ ਛੋਟੀ ਜਿਹੀ ਆਰਗੂਮੈਂਟ ਦੇ ਪਿੱਛੇ ਇੱਕ ਦੂਜੇ ਨੂੰ ਛੱਡ ਦਿੰਦੇ, ਬਹੁਤ ਛੇਤੀ ਹੋਪ ਗਵਾ ਦਿੰਦੇ ਨੇ ਐਂਡ ਦੇ ਡੋਂਟ ਵਾਂਟ ਟੂ ਵਰਕ ਔਨ ਇਟ ਬਿਕਾਜ਼ ਆਪਸ਼ਨਸ ਬਹੁਤ ਨੇ ਨਾ ਬਾਹਰ। ਇਹੀ ਮੈਂ ਤੁਹਾਨੂੰ ਕਹਿ ਰਿਹਾ, ਜਿੱਥੇ ਤੁਹਾਨੂੰ ਇੱਦਾਂ ਹੋਊਗਾ ਵੀ ਮੈਂ ਮਸਟ ਯਾਰ ਇੱਥੇ ਹੀ ਹੁਣ ਮੈਨੂੰ ਇਹਦੇ ਨਾਲ ਹੀ ਮੈਂ ਟਾਈਮ ਸਪੈਂਡ ਕਰਨਾ, ਤੇ ਉੱਥੇ ਬੰਦਾ ਕੁਛ ਵੀ ਹੋ ਜਾਏ ਬੰਦਾ ਰਿਸਪੈਕਟ ਮੇਨਟੇਨ ਰੱਖਦਾ। ਐਂਡ ਦੈਟਸ ਮਾਈ ਰਿਸਪੈਕਟ ਫॉर ਵਿਮਨ ਜਿਹੜੀ ਪੁਰਾਣੇ ਜ਼ਮਾਨੇ ਜਾਂ ਹਾਲੇ ਵੀ ਪੰਜਾਬ ਦੇ ਅੰਦਰ ਨੇ, ਜੋ ਆਈ ਥਿੰਕ going out of their way. It's again, violence is not the key. It is never the key. It's never going to be okay. ਪਰ ਮੈਨੂੰ ਲੱਗਦਾ ਕਿ ਉਹਨਾਂ 'ਚ ਉਹ ਜਦੋਂ ਰਿਸ਼ਤਾ ਨਿਭਾਉਣ ਦੀ ਗੱਲ ਆਉਂਦੀ ਹੈ, ਜਦੋਂ ਪਿਆਰ ਦੀ ਗੱਲ ਆਉਂਦੀ ਹੈ, ਤਾਂ ਗਿੱਲੇ ਸ਼ਿਕਵੇ ਆਪਣੇ ਦੂਰ ਕਰਨ ਦੀ ਗੱਲ ਆਉਂਦੀ ਹੈ, ਉਹ ਆਪਣੇ ਆਪ ਨੂੰ ਉਸ ਚੀਜ਼ 'ਚ ਬਹੁਤ ਵਧੀਆ ਤਰ੍ਹਾਂ ਮੇਨਟੇਨ ਕਰਦੇ ਨੇ। ਐਂਡ ਆਈ ਥਿੰਕ ਅੱਜ ਕੱਲ੍ਹ ਦੀ ਭਾਵੇਂ ਕੁੜੀ ਹੋਵੇ ਭਾਵੇਂ ਬੰਦਾ ਹੋਵੇ, ਸਾਰਿਆਂ ਨੂੰ ਉਹ ਚੀਜ਼ ਨੂੰ ਬਹੁਤ ਜ਼ਿਆਦਾ ਮੇਨਟੇਨ ਕਰਨ ਦੀ ਲੋੜ ਹੈ। ਥੋੜ੍ਹੀ ਜਿਹੀ ਆਪਣੇ ਅੰਦਰ ਪੇਸ਼ੈਂਸ ਲੈ ਕੇ ਆਉਣ ਦੀ, ਥੋੜ੍ਹੀ ਜਿਹੀ ਇੱਕ ਦੂਜੇ ਨਾਲ ਵਰਕ ਕਰਨ ਦੀ, ਅਤੇ ਇੱਕ ਦੂਜੇ ਨੂੰ ਸਮਝਣ ਦੀ। ਐਂਡ ਇੰਨੀ ਛੇਤੀ ਆਪਣੀ ਪੇਸ਼ੈਂਸ ਨਾ ਲੂਜ਼ ਕਰਕੇ ਗੁੱਸੇ ਗਿਰੇ ਥੋੜ੍ਹੇ ਦੂਰ ਰੱਖ ਕੇ। ਸਿਮਰਨ, ਜਿੱਦਾਂ ਤੁਸੀਂ ਬੜੀ ਯੰਗ ਏਜ ਦੇ ਵਿੱਚ ਡਿਫੈਂਸ ਫੋਰਸ ਜੁਆਇਨ ਕੀਤੀ ਹੈ ਨਾ, ਮੋਸਟਲੀ ਜਿਹੜੇ ਯੰਗਸਟਰ ਹੁੰਦੇ ਉਹਨਾਂ ਦੀ ਮੈਂਟੈਲਿਟੀ ਇੰਨੀ ਗਰੋ ਨਹੀਂ ਹੁੰਦੀ ਕਿ ਇੰਨਾ ਜ਼ਿਆਦਾ ਮੈਂਟਲ ਸਟਰੈਸ ਲੈ ਸਕਣ। ਜਿੱਦਾਂ ਤੁਸੀਂ ਦੱਸਿਆ ਸਵੇਰੇ 4 ਵਜੇ ਠਾ ਕੇ ਕੁੱਤੇ ਛੱਡਦੇ ਨੇ ਉਹਨਾਂ, ਜਾਂ ਆਵਾਜ਼ ਕਰਨੀ, ਗਾਲਾਂ ਕੱਢਣੀਆਂ, ਇੱਦਾਂ ਦਾ ਬਹੁਤ ਕੁਛ ਕਰਨਾ। ਪਰ ਸਾਡੀ ਅੱਜ ਕੱਲ੍ਹ ਜਿਹੜੀ ਯੰਗਸਟਰ ਹੈਗੇ ਨੇ ਮੋਸਟਲੀ, ਉਹ ਜ਼ਿਆਦਾਤਰ ਕਹਿ ਲਓ ਕਿ ਮੋਸਟਲੀ ਤਾਂ ਫੋਨ 'ਤੇ ਲੱਗੇ ਹੋਏ ਨੇ, ਹੈ ਨਾ, ਅਤੇ ਉਹਨਾਂ 'ਚ ਹਾਂ ਸੈਂਸਿਟਿਵ ਬਹੁਤ ਜ਼ਿਆਦਾ ਹੋ ਗਏ ਨੇ। ਉਹਨਾਂ ਲਈ ਤੁਸੀਂ ਕੀ ਆਪਣੇ ਐਕਸਪੀਰੀਅੰਸ ਤੋਂ ਮੈਸੇਜ ਦੇਣਾ ਚਾਹੋਗੇ ਕਿ ਉਹ ਥੋੜ੍ਹਾ ਜਿਹਾ ਉਹਨਾਂ ਨੂੰ ਲੱਗੇ ਕਿ ਨਹੀਂ ਯਾਰ, ਹਾਂ ਜੇ ਤੁਸੀਂ ਕਰ ਸਕਦੇ ਹੋ ਉਹ ਵੀ ਕਰ ਸਕਦੇ ਹੋ? ਗੁੱਡ ਕੁਐਸਚਨ। ਹਾਂਜੀ। I think it comes down to your resilience. I don't think ਉਹ ਤੁਹਾਡੇ ਅੰਦਰ ਤੁਸੀਂ ਬਿਲਡ ਕਰ ਸਕਦੇ ਹੋ. It's not something that comes straight away. It's something that you need to know that ਤੁਸੀਂ ਆਪਣੇ ਅੰਦਰ ਬਿਲਡ ਕਰਨਾ ਚਾਹੁੰਦੇ ਹੋ। ਤਾਂ ਮੈਂ ਨਹੀਂ ਕਿਸੇ ਨੂੰ ਜਾ ਕੇ ਇਨਫਲੂਐਂਸ ਕਰ ਸਕਦੀ ਆਪਣੇ 1 ਘੰਟੇ ਦੇ ਪੋਡਕਾਸਟ ਦੇ ਅੰਦਰ ਕਿ ਤੁਸੀਂ ਮੋਟੀਵੇਟ ਹੋ ਜਾਓ, ਜਾਂ I can't give a speech that will motivate them. It'll be temporary, it'll last for 5 minutes, ਪਰ ਜਦ ਤੱਕ ਆਪਣੇ ਅੰਦਰ ਖੁਦ ਦੇ ਅੰਦਰ ਨਹੀਂ ਆਉਂਦੀ ਉਹ ਨਹੀਂ ਹੋਊਗੀ। ਸਹੀ ਗੱਲ ਆ। ਤੇ ਉਹ it's not something that I can encourage them. There's no words that I can give. All I can say is that you need to believe in yourself. ਜੇ ਤੁਸੀਂ ਆਪੇ ਜਾ ਕੇ ਕੋਈ ਚੀਜ਼ ਨਹੀਂ ਟਰਾਈ ਕਰੋਗੇ, if you don't pave the path, then you won't have people that will follow you. ਤੁਹਾਨੂੰ ਪਹਿਲਾਂ ਉਹ ਪਾਥ ਨੂੰ ਕ੍ਰੀਏਟ ਕਰਨਾ ਪਏਗਾ, then you can influence other people to do the same. ਜੇ ਤੁਸੀਂ ਕਿਸੇ ਵਰਗਾ ਬਣਨਾ ਚਾਹੁੰਦੇ ਹੋ, ਤੁਸੀਂ ਉਹਨਾਂ ਨੂੰ ਦੇਖੋ, ਉਹਨਾਂ ਦੀ ਕੈਰੈਕਟਰਿਸਟਿਕਸ ਨੂੰ ਦੇਖੋ, ਅਤੇ ਦੇਖੋ ਕਿ ਤੁਸੀਂ ਆਪਣੇ ਆਪ ਨੂੰ ਉੱਦਾਂ ਕਿੱਦਾਂ ਡਿਵੈਲਪ ਕਰ ਸਕਦੇ ਹੋ। ਤੁਸੀਂ ਇੱਦਾਂ ਦੀ ਕਿਹੜੀ ਚੀਜ਼ ਆਪਣੀ ਰੂਟੀਨ ਦੇ ਅੰਦਰ ਲੈ ਕੇ ਆਉਣਾ ਚਾਹੁੰਦੇ ਹੋ ਜੋ that will help you get closer to that goal. But I don't think ਕਿ ਇੱਕ resilience ਜਿਹੜੀ ਹੁੰਦੀ ਹੈ ਮਾਈਂਡ ਦੇ ਅੰਦਰ, ਉਹ ਕਿਸੇ ਤੋਂ ਵੀ ਆ ਸਕਦੀ ਹੈ except for yourself. ਜਦ ਤੱਕ ਬੰਦਾ ਆਪ ਨਾ ਚਾਹਵੇ ਉਹ ਨਹੀਂ ਆਊਗਾ। ਹਾਂ, ਮੈਨੂੰ ਲੱਗਦਾ ਜਿੱਦਾਂ ਤੁਸੀਂ ਸਹੀ ਕਿਹਾ ਕਿ ਜੇ ਤੁਸੀਂ ਹੁਣ ਕੁਛ ਵਧੀਆ ਬੋਲਦੇ ਵੀ ਨਾ, ਇਟ ਵਿਲ ਬੀ ਲਾਈਕ ਕਿ ਜਿੱਦਾਂ ਨਿਊ ਈਅਰ ਰੈਜ਼ੋਲੂਸ਼ਨ ਹੁੰਦੀ ਕਿ ਹਾਂ ਪਹਿਲੇ ਹਫ਼ਤਾ ਕੁ ਬਹੁਤ ਮਿਹਨਤ ਕੀਤੀ, ਅਸੀਂ ਜਿੰਮ ਚਲੇ ਗਏ, ਬਾਅਦ 'ਚੋਂ ਮੋਟੀਵੇਸ਼ਨ ਖਰਾਬ ਹੋ ਗਈ ਕਿਉਂਕਿ ਜਿਹੜਾ ਨਵਾਂ ਸਾਲ ਸੀ ਉਹ ਪੁਰਾਣਾ ਹੋ ਗਿਆ। ਸੋ ਹੁਣ ਮੋਟੀਵੇਸ਼ਨ ਨਹੀਂ ਰਹੀ ਕਿਉਂਕਿ ਇਟਸ ਨਾਟ ਨਿਊ ਈਅਰ ਐਨੀ ਮੋਰ। ਸੋ ਨਿਊ ਈਅਰ ਰੈਜ਼ੋਲੂਸ਼ਨ ਵੀ ਨਹੀਂ ਹੈਗੀ, ਹੈ ਨਾ। ਮਤਲਬ ਮੋਟੀਵੇਸ਼ਨ ਤੁਹਾਡੇ ਅੰਦਰ ਹੋਣੀ ਚਾਹੀਦੀ ਆ, ਅੰਦਰ ਦੀ ਤੁਹਾਨੂੰ ਅੱਗ ਜਗਾਉਣੀ ਚਾਹੀਦੀ ਹੈ ਵੀ ਮੈਂ ਕਿਉਂ ਕਰਨ ਲੱਗਿਆ ਜੋ ਕਰ ਰਿਹਾ। Fuel yourself. ਇੱਦਾਂ ਦੀ ਚੀਜ਼ਾਂ ਕਰੋ, like I feel like you need to deprive yourself of things. Fuel yourself and then do it. ਗੁੱਸੇ ਨਾਲ ਥੋੜ੍ਹਾ ਆਪਣੇ ਅੰਦਰ ਗੁੱਸਾ ਭਰੋ। ਆਈ ਥਿੰਕ ਸੀਰੀਅਸਲੀ ਇਹ ਬਹੁਤ ਗੁੱਡ ਪੁਆਇੰਟ ਆ। ਮੈਂ ਜਦ ਮੰਨ ਲਓ, ਚਲੋ ਮੈਂ ਆਪਦੀ ਐਗਜ਼ਾਮਪਲ ਦਿੰਦਾ, ਮੈਂ ਇੱਦਾਂ ਨਹੀਂ ਕਰ ਰਿਹਾ ਵੀ ਆਪਦੀ ਮੈਂ ਤਾਰੀਫ ਕਰ ਰਿਹਾ, ਪਰ ਚਲੋ ਕਰ ਹੀ ਲੈਂਦੇ ਹਾਂ। ਅਤੇ ਮੈਂ ਮੰਨ ਲਓ ਜਦੋਂ ਜਿੰਮ ਕਰ ਰਿਹਾ ਜਾਂ ਮੈਂ ਕੋਈ ਵੀ ਆਪਦਾ ਵਰਕ ਸੀਰੀਅਸ ਕਰ ਰਿਹਾ, ਤਾਂ ਉੱਥੇ ਮੈਂ ਬਹੁਤ ਗੁੱਸੇ 'ਚ ਵਰਕ ਕਰਦਾ ਹੁੰਦਾ। ਇਹ ਨਹੀਂ ਆਪਾਂ ਕਿਸੇ ਨਾਲ ਗੁੱਸਾ ਜਾਂ ਇੱਦਾਂ ਨਹੀਂ ਹੈਗਾ ਕੁਛ, ਪਰ ਜਸਟ ਜਦ ਮੈਂ ਗੁੱਸੇ ਨਾਲ ਕੰਮ ਕਰਦਾ ਨਾ, ਮੇਰੇ ਅੰਦਰ ਐਨਰਜੀ ਬਹੁਤ ਜ਼ਿਆਦਾ ਹੁੰਦੀ ਆ, ਅੱਗ ਹੁੰਦੀ ਹੈ ਜਿਹੜੀ ਮੈਨੂੰ ਇੱਦਾਂ ਹੁੰਦਾ ਵੀ ਮੈਨੂੰ ਕੋਈ ਰੋਕ ਨਹੀਂ ਸਕਦਾ, ਜੋ ਮੈਂ ਅਚੀਵ ਕਰਨਾ ਮੈਂ ਕਰ ਲਊਂਗਾ।
ਐਸ ਲੌਂਗ ਐਜ਼ ਉਹ ਕਿਸੇ ਹੋਰ ਨੂੰ ਇੰਪੈਕਟ ਨਾ ਨਹੀਂ ਕਰ ਰਹੀ ਡੈਫੀਨਿਟਲੀ ਨਾਟ ਇਟਸ ਕੰਪਲੀਟਲੀ ਓਕੇ Yeah. ਅਗਰ ਤੁਸੀਂ ਆਪਣੇ ਅੰਦਰ ਇੰਨੀ ਅੱਗ ਭਰ ਸਕਦੇ ਹੋ ਕਿ ਉਸ ਟਾਈਮ 'ਤੇ ਤੁਸੀਂ ਉਹ ਐਨਰਜੀ ਕ੍ਰੀਏਟ ਕਰ ਸਕਦੇ ਹੋ ਵਿਦਆਊਟ ਇੰਪੈਕਟਿੰਗ ਅਦਰ ਪੀਪਲ ਅਰਾਊਂਡ ਯੂ I think you should. I did that too. ਜਦੋਂ ਮੈਂ when I was trying to get into the defence force, ਉਸ ਤੋਂ ਪਹਿਲਾਂ ਜਦੋਂ ਮੈਂ ਆਪਣੇ ਆਪ ਨੂੰ ਟ੍ਰੇਨ ਕਰ ਰਹੀ ਸੀਗੀ from a very young age, from 13 I was training myself to just get into the defence force. ਤੇ ਉਦੋਂ ਮੈਂ ਆਪਣੇ ਆਪ ਨੂੰ ਬਹੁਤ ਗੁੱਸੇ 'ਚ ਰੱਖਦੀ ਹੁੰਦੀ ਸੀ ਹਰ ਇੱਕ ਚੀਜ਼ 'ਤੇ ਗੁੱਸਾ, but I think ਉਹ ਗੁੱਸਾ ਬਾਹਰ ਆਉਣ ਲੱਗ ਪਿਆ ਸੀਗਾ. Even when once I joined, I started getting angry a bit too much. Then I had to take the step back and realize, why am I so angry at people? It needs to stay within me. So if I'm trying to fuel myself, keep that to myself and don't let it come to other people. ਇਟਸ ਆਲਸੋ ਆਈ ਥਿੰਕ ਤੁਹਾਨੂੰ ਫਿਗਰ ਆਊਟ ਕਰਨਾ ਚਾਹੀਦਾ ਵੀ ਤੁਸੀਂ ਕਿਹੜੀ ਚੀਜ਼ਾਂ ਤੁਹਾਨੂੰ ਮੋਟੀਵੇਟ ਕਰਦੀਆਂ ਨੇ. ਕਈਆਂ ਨੂੰ ਕੰਪੀਟੀਸ਼ਨ ਮੋਟੀਵੇਟ ਕਰਦਾ, ਕਈਆਂ ਨੂੰ ਪੈਸਾ ਵੀ ਮੋਟੀਵੇਟ ਕਰਦਾ, ਗੱਡੀਆਂ ਮੋਟੀਵੇਟ ਕਰਦੀਆਂ ਨੇ, ਵੱਡਾ ਘਰ ਮੋਟੀਵੇਟ ਕਰਦਾ, ਤੇ ਕਈਆਂ ਨੂੰ ਸੋਸ਼ਲ ਵਰਕ ਜਾਂ ਲੋਕਾਂ ਦੀ ਹੈਲਪ ਕਰਨੀ ਉਹ ਚੀਜ਼ ਵੀ ਮੋਟੀਵੇਟ ਕਰਦੀ ਆ. ਸੋ ਆਪਦੀ ਮੋਟੀਵੇਸ਼ਨ ਫਿਗਰ ਆਊਟ ਜ਼ਰੂਰ ਕਰੋ. ਤੁਹਾਨੂੰ ਜਦੋਂ ਓਬਵੀਅਸਲੀ ਡਿਫੈਂਸ ਫੋਰਸ ਕਾਫੀ ਹਾਰਡ ਹੁੰਦੀ ਆ ਟ੍ਰੇਨਿੰਗ, ਉਹ 'ਚ ਤੁਹਾਨੂੰ ਕੁਛ ਦਿੰਦੇ ਸੀ ਮੋਟੀਵੇਸ਼ਨ ਕਿਸੇ ਤਰੀਕੇ ਦੀ ਜਾਂ ਜਸਟ ਕਿ ਬਸ ਆਪਣਾ ਹੀ ਕਰੀ ਚਲੋ? There was a motivation. ਇੱਕ ਵੀਡੀਓ ਸੀਗੀ ਇੱਦਾਂ ਦੀ and I wrote it down so I don't forget it. Other people can watch it too. It's a video by a Navy SEAL. ਉਹਨਾਂ ਦਾ ਨਾਮ ਹੈ Admiral McRaven. And if you type make your bed, it'll come up. And ਉਹਨਾਂ ਦੀ ਮੇਨ ਮੋਟੀਵੇਸ਼ਨ and he's a Navy SEAL. ਉਹਨਾਂ ਦੀ ਟ੍ਰੇਨਿੰਗ ਇੱਕ ਡਿਫਰੈਂਟ ਲੈਵਲ 'ਤੇ ਹੁੰਦੀ ਹੈ. The resilience that those people have ਬਹੁਤ ਹਾਰਡ ਹੁੰਦੀ ਹੈ. ਡੇਵਿਡ ਗੌਗਿਨਸ ਨੂੰ ਸੁਣਦਾ ਹੁੰਦਾ, he's a Navy SEAL. ਸਹੀ ਹੈ. ਹਾਂ, it's just crazy. And I hope to achieve that one day, है ना? Being a Navy SEAL would be great, but I don't know if I will be able to do it. But ਉਹਦੇ 'ਚੋਂ ਕੀ ਦੱਸਦੇ ਨੇ ਕਿ ਇੱਕ ਬੰਦਾ ਜੇ ਇੱਕ ਛੋਟੀ ਜਿਹੀ ਚੀਜ਼ ਅਚੀਵ ਕਰ ਲੇ ਸਵੇਰੇ ਉੱਠਦੇ ਸਾਰ, it sets him up for a day, the whole day. ਇੱਕ ਛੋਟਾ ਜਿਹਾ ਟਾਸਕ, ਤੇ ਉਹ ਟਾਸਕ ਹੈ that you have to make your bed. So going back to the conversation that we were having at the start, the very first thing that we did as soon as we got up in our training was pull our bed away. ਤੇ ਫਿਰ ਉਹਨੂੰ ਬਣਾਉਣਾ, ਐਂਡ ਇਸ ਲੈਵਲ 'ਤੇ ਬਣਾਉਣਾ ਕਿ ਤੁਸੀਂ ਉਹਨੂੰ ਪ੍ਰੈਸ ਕਰਕੇ ਮੈਜ਼ਰਮੈਂਟ ਕਰਕੇ ਬਣਾਉਂਦੇ ਸੀਗੇ. ਪਰ ਵਾਈ ਇਜ਼ ਇਟ ਇੰਪੋਰਟੈਂਟ ਟੂ ਮੇਕ ਯੂਰ ਬੈਡ? ਜਦ ਤੁਸੀਂ ਇੱਕ ਟਾਸਕ ਨੂੰ ਕੰਪਲੀਟ ਕਰ ਲੈਂਦੇ ਹੋ, ਇਟ ਗਿਵਸ ਯੂ ਮੋਟੀਵੇਸ਼ਨ ਟੂ ਕੰਪਲੀਟ ਅਦਰ ਟਾਸਕ for the rest of the day. And if that doesn't give you enough motivation, you come back at the end of your day and you have a bed that's made. wow. So that is something that he taught. That is something ਜੋ ਮੈਨੂੰ ਲੱਗਦਾ ਉਹ 3 ਸਾਲਾਂ ਦੀ ਟ੍ਰੇਨਿੰਗ 'ਚ ਸ਼ਾਇਦ ਮੈਂ 100 ਵਾਰੀ ਸੁਣੀ ਹੋਊਗੀ, but it's something that I still do till this day. You just all you have to do is make your bed. So ਜੇ ਤੁਹਾਡਾ ਦਿਨ ਮਾੜਾ ਵੀ ਗਿਆ, ਤੁਸੀਂ ਘਰੇ ਆਓਗੇ, ਤੁਹਾਡਾ ਬੈੱਡ ਬਣਿਆ ਹੋਊਗਾ, ਤੁਹਾਨੂੰ ਉੱਥੇ ਉਦਾਂ ਹੀ ਤੁਹਾਡਾ ਦਿਨ ਵਧੀਆ ਹੋਣਾ. And that's one task that you achieve that. ਜਾਂ ਤੁਸੀਂ ਹੋਟਲ 'ਚ ਰਹਿ ਲਓ ਜਾ ਕੇ, ਐਕਸਪੈਂਸਿਵ ਹੋ ਜਾਊਗਾ. ਦੈਟਸ ਐਨ ਆਪਸ਼ਨ. ਜਿਹੜੇ ਹਿਸਾਬ ਨਾਲ ਅੱਜ ਰੈਂਟ ਇਨਕਰੀਜ਼ ਹੋਏ ਹੋਏ ਨੇ, ਹੋਟਲ 'ਚ ਵੀ ਉਨਾ ਕੀ ਪੈ ਜਾਂਦਾ. ਠੀਕ ਆ. ਨਹੀਂ, ਬਹੁਤ ਸੋਹਣੀ ਸਾਡੀ ਕਨਵਰਸੇਸ਼ਨ ਰਹੀ. ਆਪਾਂ ਓਬਵੀਅਸਲੀ ਚਾਹੁੰਦੇ ਹਾਂ ਕਿ ਇਸ ਤੋਂ ਵੀ ਹੋਰ ਵਧੀਆ ਕਨਵਰਸੇਸ਼ਨ ਜਾਂ ਲੰਮੀਆਂ ਕਨਵਰਸੇਸ਼ਨ ਹੋਣ, ਪਰ ਆਪਾਂ ਚਾਹੁੰਦੇ ਹਾਂ ਕਿ ਫਿਰ ਵੀ 1 ਘੰਟੇ ਦੇ ਵਿੱਚ ਆਡੀਅנס ਕੋ ਟਾਈਮ ਹੁੰਦਾ ਸੁਣਨ ਦਾ, ਅਤੇ ਤੋਂ ਜ਼ਿਆਦਾ ਕਨਵਰਸੇਸ਼ਨ ਨਾ ਲੰਮੀ ਜਾਵੇ. ਥੈਂਕ ਯੂ ਸੋ ਮਚ. ਤੁਸੀਂ 1 ਘੰਟੇ ਦੇ ਵਿੱਚ ਸਾਰੇ ਸਵਾਲਾਂ ਦੇ ਜਵਾਬ ਬੜੇ ਐਕਸਪਲੇਨ ਕਰਕੇ ਬੜੇ ਵਧੀਆ ਤਰੀਕੇ ਨਾਲ, ਐਂਡ ਇੱਦਾਂ ਵੀ ਨਹੀਂ ਕਿ ਆਪਣੇ ਅੰਦਰ ਕੁਛ ਰੱਖਿਆ, ਤੁਸੀਂ ਓਨੈਸਟਲੀ ਜੋ ਵੀ ਫੀਲ ਕਰਦੇ ਹੋ ਤੁਸੀਂ ਉਹ ਜਵਾਬ ਦਿੱਤੇ, ਐਂਡ ਇਟ ਟੇਕਸ ਅ ਲੋਟ ਆਫ ਗਟਸ ਟੂ ਡੂ ਦੈਟ, ਮੈਨੂੰ ਲੱਗਦਾ. ਐਂਡ ਥੈਂਕ ਯੂ ਸੋ ਮਚ ਅਗੇਨ, ਤੁਸੀਂ ਪੰਜਾਬੀ ਪੌਡ 'ਤੇ ਆਏ ਐਂਡ ਇੱਥੇ ਸਾਡੇ ਗੈਸਟ ਬਣੇ. ਬਹੁਤ ਬਹੁਤ ਧੰਨਵਾਦ. ਥੈਂਕ ਯੂ ਤੁਹਾਡਾ ਕਿ ਤੁਸੀਂ ਮੈਨੂੰ ਇਹ ਓਪਰਚੁਨਿਟੀ ਦਿੱਤੀ, ਬਿਕੋਜ਼ ਮੈਨੂੰ ਲੱਗਦਾ ਕਿ ਅੱਜ ਕੱਲ੍ਹ ਬਹੁਤ ਘੱਟ ਇੱਦਾਂ ਦੀ ਓਪਰਚੁਨਿਟੀਜ਼ ਮਿਲਦੀਆਂ ਜਿੱਥੇ ਤੁਸੀਂ ਅਨਫਿਲਟਰਡ ਹੋ ਕੇ ਜੋ ਤੁਸੀਂ ਕਹਿਣਾ ਚਾਹੁੰਦੇ ਹੋ ਕਹਿ ਸਕਦੇ ਹੋ. ਸਮ ਬਹੁਤ ਜ਼ਿਆਦਾ ਸੈਂਸਰ ਕਰ ਦਿੰਦੇ ਅੱਜ ਕੱਲ੍ਹ ਜੋ ਚੀਜ਼ਾਂ ਤੁਸੀਂ ਨਹੀਂ ਕਰਦੇ. ਸੋ ਉਹ ਬਹੁਤ ਵਧੀਆ ਲੱਗਿਆ ਮੈਨੂੰ. ਇਟਸ ਵੈਰੀ ਰਿਫਰੈਸ਼ਿੰਗ. ਥੈਂਕ ਯੂ ਸੋ ਮਚ ਸਿਮਰਨ. ਥੈਂਕ ਯੂ.